कि तुसी फेसबुक ये फूकन वाले हाँ किसी के सामने आके गल करो। कोई भी NRI नाम उन्हों का दस दे भी आ माता के नाम से वीरे असी पैसे भेजे सीगे तुसी उन्होंने घर पहुँचते नहीं किते तो वीरे जो तुम कहो असी उ सज़ा मंजूर है तुम। फिर लंडी बुची भौंकी जाती है ना कोई गल ना कोई बात भी कतीड़ो पता तो कर लो पहला गल की है। मेरा पिंड है भिंडर कला मोगे जिले च इतने सामने आके गल करो ठीक है ना अभी जिन्हें जिन्ना साढ़े दम होगा तो अं करते रहेंगे हिसाब किताब उन्होंने ही देंदे रहेंगे जोड़े परिवार सानू हेल्प लिए पैसे भेजने थोड़ा ठेका नहीं लिया कहीं। हाँ जी वीरे वाहिगुरू जी का खालसा वाहिगुरू जी की फतेह। तो वीरे कुछ क दिन तो थोड़ा पता है ना भी समाज सेविया बारे कुछ भी लोग गलत मनदा चंगा बोलते हैं वह भी सच जानने तो पहला किसी ने किसी का कोई सच नहीं जाने हों भी पहला भी किसी बारे सच पता करो फिर बोलो है ना बोलो यार पहला वधिया गल है जो कोई सच सामने लैके आता चंगी गल। तो दूजी गल भी मैं वीरे शुरुआत करूँगा अपने तो लोगों ने है ना मैनू भी बच्च कहा भी तू भी जाना हूं उन्होंने मनदीप इटली वाले गोल्डी होना पहला फिर मैं शुरुआत करना आपकी भी मेरी शुरुआत कितों हुई है ना। चलो फिर मैं अज तो 2-2.5 साल पहला आपदी टिकटॉक चलो मैं वीडियो बनाऊँगा सी आपका फंक्शन करता है ना भी मेरे ना शुरुआत तो मैं कल ही बना रहा ना मेरे ना कोई डॉक्टर ना मेरे ना कोई वरना सगा ना मेरे ना कोई संदीप नागी सी ठीक है ना मैं शुरुआत मैं कल ने की। चलो परमात्मा की कृपा हुई हौली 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 चलो असं वधिया वीडियो अपन तैयार कर लग गए तो उस तो बाद चलो मेरे नाल नूर की भैन पहला जशन आई जशन के नाल मैं वीडियो बनाई 3-4 तो वो लोगों ने काफ़ी पसंद की तो एक दिन जी जशन मेरे को नहीं आई जशन मेरे को आ गए कहती भी जशन मेरे को नहीं आई नूर आ गई वो भैन वो मेरे को समान लैन आई दुकान तो मैंने कहती वीरे मैं उन्होंने नूर न कहा भी नूर की गल भी अच्छे जशन ही नहीं आई मैं तो वीडियो बनानी सी वो कहती भी तू नू वो वीडियो बना रहे ना भी मेरे ना तू वीडियो नहीं बना भी मैं तो कहीं घर के कहते उन्होंने नहीं भेजा करना। चलो मैं की किया जी मैं चल कोई नहीं अजय यार तेरे ना वीडियो बना लेना वह सब तो पहला मैं बल्ब वाली वीडियो आ जी जितों नूर की शुरुआत हुई है ना भी कई कई कहें भी नूर की शुरुआत DC वाली वीडियो तो हुई कोई कितों कहता कोई कितों कहता शुरुआत नूर की वीरे बल्ब वाली वीडियो तो शुरू हुई सी आटे वाली तो वह वीडियो मैं सब तो पहला अपलोड की है ना तो अपलोड की जिदे करके नूर दुनिया के सामने आई है ना तो लोगों ने वो वीडियो काफ़ी पसंद की। उस तो बाद वीरे चलो लोग वीडियो वायरल होंदिया गई तो वह नूर मेरे को आना हट गई नूर के घर दिन बच्चे रोकता क्योंकि उन्होंने लोग यहोजे होंगे ना जो कोई चढ़ता तो उन्होंने लत्तां खिंचन वाले बहुत होंगे उन्होंने कई लोगों के फोन आए उन्होंने भी तुम उन्होंने बच्चों को ना मुंडे को ना भेजो उन्होंने भी माड़ा समा चलता करोना चलता कुछ भी है ना तो कुछ माड़िया चंगी गल् भी बोली तो मैंने वो चीज़ का गुस्सा लगा तो 2-3 दिन चल नूर नहीं आई तो बाद मैं उन्होंने घर गया मैं भी चाची की गल हो गई तुम नूर न क्यों नहीं भेजते मेरे को तो उन्हें कहा भी ए करके पता भी ए करके लोग सानू इदा बोलते भी अस करके डर गए भी करोना का करके भी मैं चलो कोई गल नहीं मैं मैनू अपने नालों वध ओदी रखिया का ध्यान है ना तो मैं चलो कहा भी कोई ना तुम डरो ना भी आप वीडियो बना दो भी शायद यार थोड़ी जेड़े हिसाब से थोड़े है हालात आ भी शायद थोड़े सुधर जाए थोड़ी जिंदगी बन जाए जवाकों की सुधर जाए भी लोग पसंद करते हैं। उस तो बाद चलो भी वह कहते भी चलो कोई गल नहीं वो वीडियो मैं बनाई चलो नूर वाली बनाई आटे वाली उस तो बाद असी वीडियो मैं वरने को कहा मेरी कोई एडिटिंग वीरे है ना खास नहीं सी मेरे को फोन भी सैंपल सीगा। उस तो बाद मैं वरने को फोन लाया मैं वरने को कहा मैं क्या वरने वीरे तू यार वधिया एडिट कर लेना भी मुंडा साडे पिंड दे विच उह पहला भी वीडियो बनाउंदा रहा तो मैं क्या भी तू वधिया एडिट कर लेना तेरे को फोन वधिया तू वधिया वीडियो बनाई आपां तैयार करिए। उस तो बाद वीरे असी बनाई वीडियो पैके मंजे ते पैके एक बनाई सी सारा रुक जी वाली वो तुसीं सारयां ने वेखी है ना वो लोगों ने भी काफ़ी पसंद की तो वह वायरल काफ़ी हुई वो सब तो चलो वो घट चली। उस तो बाद असी वीडियो की DC वाली तार DC वाली वीडियो तो फिर वो 25-26 million हुई थी 2.5-2.5 करोड़ व्यू होया ना लोगों ने बहुत पसंद की हाईलाइट हुई लोगों ने बड़ा प्यार दिता तो सानू फिर खुद नहीं उम्मीद नहीं सी। तो उस तो बाद चलो जो वीडियो वायरल हुई 2-3 तो एक पत्रकार वीर जगदीप सली चैनल है ना पंजाबी लोग चैनल उतों वीर का मैंने फोन आया कहते वीरे आप इंटरव्यू करनी है भी तुम बहुत वधिया जिहड़ा उपराला किया टिकटॉक है ना बच्चे तुम प्रमोट कर रहे हैं तो असी क्या फिर कोई गल नहीं जी आया तुम करो इंटरव्यू वो वीर ने चलो अपने है ना आप आया तो उन्हें साढ़े ने इंटरव्यू की नूर का डैडी है जोड़ा वो दिहाड़ी उत्ते दिहाड़ी तो गया हुआ बेचारा उन्होंने असी फोन करके सद्या भी चाचा
ਵੀ ਯਾਰ ਤੂੰ ਘਰੇ ਆ ਆਪਾਂ ਵੀ ਆਪਣੇ ਨਾਲ ਮੀਡੀਆ ਤੋਂ ਆਏ ਆ ਵਿਚਾਰੇ ਤੂੰ ਗੱਲ ਕਰਨ ਆਏ ਆ ਬਾਈ ਹੁਣੀ ਅਤੇ ਵੀ ਆਪਾਂ ਸ਼ਾਇਦ ਤੁਹਾਡਾ ਕੁਛ ਜ਼ਿੰਦਗੀ ਬਦਲ ਜਾਵੇ ਤੁਸੀਂ ਇੰਟਰਵਿਊ ਕਰੋ ਆ ਕੇ ਨੂਰ ਦਾ ਡੈਡੀ ਕਹਿੰਦਾ ਵੀ ਮੈਂ ਆ ਗਿਆ ਚਲੋ ਉਹ ਵਿਚਾਰਾ ਪੱਠੇ ਤੋਂ ਆਪਣਾ ਕੰਮ ਛੱਡ ਕੇ ਆਇਆ ਕੇਰੀ ਦਾ ਕੰਮ ਕਰਦਾ ਜੀ ਪੱਠੇ ਤੋਂ ਅਤੇ ਤੋ ਬਾਕੀ ਉਹ ਸਾਰਿਆਂ ਨੇ ਹੈ ਨਾ ਜਿਨ੍ਹਾਂ ਨੇ ਸ਼ੁਰੂਆਤ ਤੋਂ ਨੂਰ ਨੂੰ ਵੇਖਿਆ ਘਰ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉੱਥੋਂ ਉਹਦੇ ਡੈਡੀ ਨੂੰ ਮੈਂ ਸੱਦਿਆ ਵੀ ਚਾਚਾ ਤੂੰ ਘਰੇ ਆ ਜਾ ਡੈਡੀ ਉਹਦਾ ਨੂਰ ਦਾ ਘਰੇ ਆਇਆ ਘਰੇ ਆ ਕੇ ਉਹਨੇ ਆਪਦਾ ਸਾਰਾ ਵੀ ਆਪਣਾ ਦੱਸਿਆ ਵੀ ਮੈਂ ਲਾਈਫ ਦੇ ਵਿੱਚ ਪੱਠੇ ਦੇ ਵਿੱਚ ਕੰਮ ਕਰਦਾ ਹੈ ਨਾ ਵੀ ਜੋ ਵੀ ਬੱਚੇ ਵਿਚਾਰੇ ਖਾਣ ਪੀਣ ਨੂੰ ਮੰਗਦੇ ਆ ਵੀ ਮੈਂ ਜਿੰਨੇ ਜੋਗਾ ਹੁੰਦਾ ਮੈਂ ਲੈ ਕੇ ਦਿੰਦਾ ਚਲੋ ਇੱਥੋਂ ਸਾਡੀ ਸ਼ੁਰੂਆਤ ਹੋਈ ਵੀਰੇ ਲੋਕਾਂ ਨੇ ਹੈ ਨਾ ਵੀ ਜਦੋਂ ਘਰ ਦੇ ਉਹਦੇ ਹਾਲਾਤ ਵੇਖੇ NRI ਭਰਾ ਜੋ ਵੀ ਜਿੰਨੇ ਵੀ ਸਾਡੇ ਸੀਗੇ ਉਹਨਾਂ ਨੇ ਘਰ ਦੇ ਹਾਲਾਤ ਵੇਖੇ ਵੀ ਬਹੁਤ ਲੋੜਵੰਦ ਪਰਿਵਾਰ ਆ ਵੀ ਇੰਨਾ ਬੱਚੇ ਨੇ ਹੈ ਨਾ ਮਨੋਰੰਜਨ ਕੀਤਾ ਲੋਕਡਾਊਨ ਦੌਰਾਨ ਵੀ ਲੋਕਾਂ ਨੇ ਲੋਕਾਂ ਦਾ ਬਹੁਤ ਮਨੋਰੰਜਨ ਕੀਤਾ ਵੀ ਜਿੰਨੇ ਜੋਗੇ ਹੈਗੇ ਹੈ ਨਾ ਹੈਲਪ ਕਰਦੇ ਆ ਉੱਥੋਂ ਚਲੋ ਜਦੋਂ ਵੀਰੇ ਸ਼ੁਰੂਆਤ ਹੋਈ ਹੈ ਨਾ ਫਿਰ ਚਲੋ ਉਹਨਾਂ ਨੇ ਵੀਰਿਆਂ ਨੇ ਕਿਹਾ ਮੀਡੀਆ ਵਾਲਿਆਂ ਨੇ ਕਿਹਾ ਵੀ ਆਪਾਂ ਇਹਨਾਂ ਦੀ ਪਰਿਵਾਰ ਦੀ ਜੇ ਹੈਲਪ ਕਰਵਾਉਣੀ ਹੋਵੇ ਵੀ ਕੀ ਕਰ ਸਕਦੇ ਹਾਂ ਮੈਂ ਕਿਹਾ ਵੀਰੇ ਤੁਸੀਂ ਉਹਨਾਂ ਨੇ ਦੱਸਿਆ ਵੀ ਆਪਾਂ ਹੈ ਨਾ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਆ ਵੀ ਤੁਹਾਡੀ ਟੀਮ ਦਾ ਹੋਊਗਾ ਅਕਾਊਂਟ ਨੰਬਰ ਆਪਾਂ ਇੱਥੇ ਫਲੈਸ਼ ਕਰ ਦਿੰਦੇ ਹਾਂ ਸਕਰੀਨ 'ਤੇ ਵੀ ਆਪੇ ਲੋਕਾਂ ਨਾਲ ਜਿਹਨੇ ਹੈਲਪ ਕਰਨੀ ਆ ਉਹ ਤੁਹਾਡੇ ਨਾਲ ਆਪੇ ਕੰਟੈਕਟ ਕਰ ਲੈਣਗੇ ਉਸ ਤੋਂ ਬਾਅਦ ਕੀ ਗੱਲ ਮੈਂ ਵਾਰਿਆਂ ਨਾਲ ਗੱਲ ਕੀਤੀ ਮੈਂ ਕਿਹਾ ਵਾਰਨੇ ਆਪਾਂ ਵੀਰੇ ਆਪਣੇ ਕੋਲ ਤਾਂ ਪਰਮਾਤਮਾ ਦੀ ਕਿਰਪਾ ਨਾਲ ਜਿੰਨਾ ਹੈਗਾ ਆਪਾਂ ਚੱਲੀ ਜਾਂਦਾ ਵੀ ਆਪਾਂ ਕਿਉਂ ਨਾ ਇਹਨਾਂ ਦੇ ਯਾਰ ਦੇਈਏ ਇਹਨਾਂ ਦੀ ਵਿਚਾਰਾਂ ਦੇ ਕਮਰੇ ਦੋ ਕਮਰੇ ਜਿਹੜੇ ਬਣਨ ਵਾਲੇ ਹੈ ਨਾ ਬਣ ਜਾਣਗੇ ਅਸੀਂ ਉਹਨਾਂ ਦੇ ਵੀਰੇ ਅਕਾਊਂਟ ਨੰਬਰ ਦਿੱਤਾ ਪਰਿਵਾਰ ਦਾ ਅਸੀਂ ਕੋਈ ਆਪਦਾ ਸਾਡੇ ਦਿਲ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਵੀ ਬਾਈ ਅਸੀਂ ਸੋਚ ਸਮਝ ਕੇ ਦੱਸਾਂਗੇ ਕਿਹਦਾ ਅਕਾਊਂਟ ਦੇਣਾ ਸਾਡੇ ਦਿਲ ਦੇ ਵਿੱਚ ਭੋਰਾ ਵੀ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਸੀ ਅਤੇ ਅਸੀਂ ਵੀਰੇ ਉਹਨਾਂ ਦੇ ਪਰਿਵਾਰ ਦਾ ਚਲੋ ਅਕਾਊਂਟ ਨੰਬਰ ਦਿੱਤਾ ਲੋਕਾਂ ਨੇ ਉਹਨਾਂ ਨੂੰ ਫੋਨ ਲਾਏ ਵੀਰੇ ਸਾਨੂੰ ਵੀ ਫੋਨ ਲਾਏ ਵੀ ਬਈ ਅਸੀਂ ਪੈਸੇ ਭੇਜਣੇ ਆ ਅਸੀਂ ਉਹਨਾਂ ਦੇ ਜਿਹੜਾ ਵੀ ਫੋਨ ਲਾਉਂਦਾ ਸੀ ਅਸੀਂ ਵੀਰੇ ਉਹਨਾਂ ਦਾ ਅਕਾਊਂਟ ਨੰਬਰ ਦਿੰਦੇ ਸੀ ਰੁਪਈਆ ਚਲੋ ਉਹਨਾਂ ਦੇ ਪਰਮਾਤਮਾ ਦੀ ਕਿਰਪਾ ਉਸ ਤੋਂ ਬਾਅਦ ਉਹ ਨਿਊਜ਼ ਬਾਬਾ ਜਗਾਧਰੀ ਜੀ ਵਾਲਿਆਂ ਕੋਲ ਪਹੁੰਚੀ ਉਹਨਾਂ ਨੇ ਕਿਹਾ ਵੀ ਬੱਚੇ ਗੁਰਸਿੱਖ ਬਣਨਾ ਚਾਹੁੰਦੀ ਹੈ ਪਰਿਵਾਰ ਗੁਰਸਿੱਖ ਬਣਨਾ ਚਾਹੁੰਦਾ ਵੀ ਆਪਾਂ ਕਿਉਂ ਨਾ ਵੀ ਇਹਨਾਂ ਦਾ ਆਪਾਂ ਘਰ ਬਣਾ ਕੇ ਦੇਈਏ ਚਲੋ ਬਾਬਾ ਜੀ ਨੇ ਵੀ ਆਪਦਾ ਵਾਅਦਾ ਪੂਰਾ ਕੀਤਾ ਘਰ ਵੀ ਬਣਾ ਕੇ ਦਿੱਤਾ NRI ਨੇ ਵੀ ਬੜੀ ਸਪੋਰਟ ਕੀਤੀ ਆ NRI ਨੇ ਵੀ ਬਹੁਤ ਪੈਸੇ ਦਿੱਤੇ ਹੈ ਨਾ ਚਲੋ ਉਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਵੀ ਜਿਹਨੇ ਬਣ ਕੇ ਉਹ ਜਦੋਂ ਉਹਦੇ ਵਿੱਚ ਅਸੀਂ ਵੀ ਆਪਦੀਆਂ ਦਿਖਾਇਆ ਵੀ ਹੈ ਨਾ ਵੀ ਸਾਡੀ ਇੰਨੀ ਮਿਹਨਤ ਲੱਗਦੀ ਨੂਰ ਨੂੰ ਅਤੇ ਉਹਦੇ ਵਿੱਚ ਉਹਨਾਂ ਨੇ ਵੀ ਜਿਹੜੇ NRI ਭਰਾ ਸੀਗੇ ਕੁਝ ਉਹਨਾਂ ਨੇ ਸਾਡੀ ਮਿਹਨਤ ਵੇਖ ਕੇ ਸਾਨੂੰ ਵੀ ਕਿਹਾ ਵੀਰੇ ਯਾਰ ਤੁਸੀਂ ਵਧੀਆ ਕਰ ਲੈਂਦੇ ਹਾਂ ਵੀ ਤੁਹਾਨੂੰ ਅਸੀਂ ਫੋਨ ਲੈ ਕੇ ਦੇਣਾ ਚਾਹੁੰਦੇ ਹਾਂ ਕੋਈ ਕਹਿੰਦੇ ਕਿ ਵੀਰੇ ਅਸੀਂ ਤੁਹਾਡੀ ਇੰਨੀ ਹੈਲਪ ਕਰਨੀ ਚਾਹੁੰਦੇ ਹਾਂ ਵੀ ਸਾਨੂੰ ਵੀ ਚਲੋ ਲੋਕਾਂ ਨੇ ਵੀਰੇ ਪੈਸੇ ਦਿੱਤੇ ਠੀਕ ਹੈ ਨਾ ਸਾਡੇ ਵੀ ਅਸੀਂ ਵੀ ਕਿਸੇ ਨੂੰ ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਕਿਹਾ ਵੀ ਸਾਨੂੰ ਨਾ ਹੀ ਕਿਸੇ ਤੋਂ ਪੈਸੇ ਮੰਗੇ ਆ ਠੀਕ ਹੈ ਨਾ ਸਾਨੂੰ ਕਿਸੇ ਨੂੰ ਕਿਹਾ ਨਾ ਅਸੀਂ ਕਿਸੇ ਨੂੰ ਕਿਹਾ ਵੀ ਸਾਨੂੰ ਦੋ ਪੈਸੇ ਲੋਕਾਂ ਨੇ ਸਾਨੂੰ ਕਿਹਾ ਵੀ ਵੀਰੇ ਅਸੀਂ ਵੀ ਤੁਹਾਡੀ ਹੈਲਪ ਕਰਨੀ ਚਾਹੁੰਦਾ ਉਹ ਸਾਡੀ ਪਰਸਨਲ ਆ ਉਹਦਾ ਸਾਡੇ ਕੋਲ ਕੋਈ ਹਿਸਾਬ ਕਿਤਾਬ ਨਹੀਂ ਨਾ ਅਸੀਂ ਕਿਸੇ ਨੂੰ ਦੇਣਾ ਵਾ ਠੀਕ ਹੈ ਨਾ ਉਹ ਸਾਡਾ ਪਰਸਨਲ ਸਾਨੂੰ ਅਗਲੇ ਨੇ ਦਿੱਤੇ ਆ ਅਤੇ ਉਹ ਸਾਡਾ ਆਪਸ ਵਿੱਚ ਗੱਲਬਾਤ ਆ ਨੂਰ ਦੀ ਫੈਮਿਲੀ ਦੀ ਅਤੇ ਮੇਰੀ ਅਤੇ ਵਰਨੇ ਦੀ ਠੀਕ ਹੈ ਨਾ ਉਹਦੇ ਵਿੱਚ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਜਿੱਥੋਂ ਗੱਲ ਹੋ ਜਾਂਦੀ ਵੀਰੇ ਸਮਾਜ ਸੇਵਾ ਦੀ ਵੀ ਗੋਲਡੀ ਹੋਣਾ ਨਾਲ ਰਲੇ ਆ ਇਹ ਵੀ ਐਂ ਪਨੀਤ ਹੋਣਾ ਨਾ ਇਹ ਵੀ ਦੂਜਿਆਂ ਨਾਲ ਮਨਦੀਪ ਇਟਲੀ ਵਾਲੇ ਨਾਲ ਲੋਕਾਂ ਦਾ ਵੀਰੇ ਜਿਹੜਾ ਹੁਣ ਪੱਖ ਲੋਕਾਂ ਨੇ ਰੱਖਿਆ ਆਪਣਾ ਵੀ NRI ਨੂੰ ਹਿਸਾਬ ਦੇਣਾ ਚਾਹੀਦਾ ਵੀਰੇ ਉਹ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਭਲੇ ਉਹ ਮਨਦੀਪ ਇਟਲੀ ਵਾਲਾ ਭਲਾਂ ਦੀ ਉਹ ਗੋਲਡੀ ਵੀਰਾ ਭਲਾਂ ਦੀ ਉਹ ਪਨੀਤ ਵੀਰਾ ਬਿਲਕੁਲ ਵੀਰੇ ਹੈ ਨਾ ਲੋਕਾਂ ਦੀ ਗੱਲ ਸਹੀ ਆ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਉਹਨਾਂ ਦਾ ਆਪਦਾ ਹਿਸਾਬ ਕਿਤਾਬ ਜੋ ਵੀ ਉਹ ਭਲਾਂ ਦੀ ਪਰਸਨਲ ਅਗਲੇ ਨੂੰ ਦੇਣ ਭਲਾਂ ਦੀ ਸੋਸ਼ਲ ਮੀਡੀਆ 'ਤੇ ਦੇਣ ਉਹਨਾਂ ਨੂੰ ਵਿਚਾਰਿਆਂ ਨੂੰ ਦੇਣਾ ਚਾਹੀਦਾ ਵਾ ਅਤੇ ਉਹ ਬਾਕੀ ਉਹ ਵਧੀਆ ਵੀਰੇ ਕੰਮ ਕਰਦੇ ਆ ਸਾਡੇ ਥਰੂ ਵੀ ਸਾਡੇ ਪਿੰਡ ਦੇ ਵਿੱਚ ਇੱਕ ਗਰੀਬ ਘਰ ਦੀ ਲੜਕੀ ਦਾ ਵਿਚਾਰਿਆਂ ਨੇ ਉਹਨਾਂ ਨੇ ਵਿਆਹ ਕੀਤਾ ਅਸੀਂ ਇੱਕ ਰਿਕੁਐਸਟ ਕੀਤੀ ਸੀਗੀ ਬਾਈ ਗੋਲਡੀ ਨੂੰ ਵੀਰੇ ਗੋਲਡੀ ਐਂ ਕਰਕੇ ਵੀ ਸਾਡੇ ਪਿੰਡ ਦੇ ਵਿੱਚ ਇੱਕ ਕੁੜੀ ਆ ਗਰੀਬ ਘਰ ਤੋਂ ਆ ਵੀ ਜਿੰਨੇ ਜੋਗੇ ਹੋਏ 5,000 10,000 ਤੁਸੀਂ ਹੋ ਸਕਿਆ ਤਾਂ ਤੁਸੀਂ ਉਹਨਾਂ ਦੀ ਵਿਚਾਰਿਆਂ ਦੀ ਹੈਲਪ ਕਰਿਓ ਗੋਲਡੀ ਵੀਰੇ ਨੇ ਕਿਹਾ ਕੋਈ ਗੱਲ ਨਹੀਂ ਵੀਰੇ ਆਪਾਂ ਵੇਖਦੇ ਹਾਂ ਜਦੋਂ ਤੁਸੀਂ ਵਿਆਹ ਹੋਇਆ ਸਾਨੂੰ ਦੱਸਿਓ ਅਸੀਂ ਵਿਆਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੂੰ ਕਾਲ ਕਰਦੇ ਵੀ ਵੀਰੇ ਵੀ ਸਾਡੇ ਪਿੰਡ ਦੇ ਵਿੱਚ ਇੱਕ ਕੁੜੀ ਆ ਵੀ ਗਰੀਬ ਘਰ ਦੀ ਆ ਵੀ ਤੁਸੀਂ ਜਿੰਨੇ ਜੋਗੇ ਹੈਗੇ ਹੈਲਪ ਕਰ ਦਿਓ ਅੱਜ ਉਹ ਕਹਿੰਦੇ ਵੀਰੇ ਕੋਈ ਗੱਲ ਨਹੀਂ ਅੱਜ ਸ਼ਾਮ ਨੂੰ ਤੁਹਾਨੂੰ ਦੱਸਦੇ ਹਾਂ ਅਤੇ ਉਹ ਬੰਦਿਆਂ ਦਾ ਪਤਾ ਵੀ ਨਹੀਂ ਲੱਗਾ ਉਹ 2.5-3 ਲੱਖ ਰੁਪਈਏ ਦਾ ਸਮਾਨ ਲੈ ਕੇ ਬੰਦੇ ਸਾਡੇ ਪਿੰਡ ਦੇ ਵਿੱਚ ਆ ਗਏ ਉਹ ਕਹਿੰਦੇ ਆ ਕੇ ਪਿੰਡ ਦੇ ਵਿੱਚ ਫੋਨ ਲਾਇਆ ਵੀ ਵੀਰੇ ਸੰਦੀਪ ਤੁਸੀਂ ਕਿਹਾ ਸੀਗਾ ਵੀ ਆਪਾਂ ਕੁੜੀ ਦਾ ਵਿਆਹ ਕਰਨਾ ਅਤੇ ਅਸੀਂ ਉਹ ਸਮਾਨ ਜਿਹੜਾ ਸੀ ਉਹਨੂੰ ਦੇਣਾ ਸੀ ਅਤੇ ਸਾਨੂੰ ਬੜੀ ਖੁਸ਼ੀ ਹੋਈ ਵੀ ਚਲੋ ਸਾਡੇ ਥਰੂ ਵਿਚਾਰਿਆਂ ਨੇ ਅਸੀਂ ਮਾੜਾ ਜਿਹਾ ਕਿਹਾ ਸੀ ਅਸੀਂ ਤਾਂ ਮੰਗਿਆ 5-7 ਹਜ਼ਾਰ ਸੀ ਅਤੇ ਉਹਨਾਂ ਨੇ ਫਿਰ ਵੀ 2.5-3 ਲੱਖ ਦਾ ਸਮਾਨ ਅਗਲੇ ਨੇ ਲੈ ਕੇ ਦਿੱਤਾ ਬੜੀ ਖੁਸ਼ੀ ਹੋਈ ਚਲੋ ਹੈ ਨਾ ਗਰੀਬ ਪਰਿਵਾਰ ਦਾ ਉਸੇ ਪਰਿਵਾਰ ਦੀ ਕੁੜੀ ਦਾ ਵਿਆਹ ਕੀਤਾ ਸੀ ਜਿਹੜੇ ਵੀਡੀਓ ਮਨਦੀਪ ਇਟਲੀ ਵਾਲੇ ਨੇ ਆਪਦੇ ਅਕਾਊਂਟ 'ਤੇ ਪਾਈ ਸੀ ਵੀ ਮੈਂ ਇਹਨਾਂ ਦਾ ਘਰ ਬਣਾ ਕੇ ਦਊਂਗਾ ਨਾ ਅਤੇ ਉਹ ਵੀਰ ਦੀ ਵੀਡੀਓ ਦੇ ਵਿੱਚ ਅਸੀਂ ਸਾਰੇ ਜਲਖਾ ਉੱਥੇ ਖੜ੍ਹੇ ਸੀਗੇ ਲੋਕਾਂ ਨੇ ਮੈਨੂੰ ਵੀ ਕਿਹਾ ਵੀ ਤੂੰ ਵੀ ਵਿੱਚ ਖੜ੍ਹਾ ਸੀ ਤੂੰ ਵੀ ਆਪਦਾ ਕਿਹਾ ਵਾ ਉਹ ਵੀਡੀਓ ਵਿੱਚ ਅਸੀਂ ਮੈਂ ਵੀਰੇ ਇਹੀ ਗੱਲ ਕਹੀ ਸੀ ਵੀ ਇਹ ਮਨਦੀਪ
ਵੀਰੇ ਜੇ ਤਾਂ ਮੈਂ ਹੈ ਨਾ ਆਪਦਾ ਨੰਬਰ ਬੋਲਿਆ ਹੋਵੇ ਵਿੱਚ ਵੀ ਮੈਂ ਬਈ ਮੈਂ ਬਣਾ ਕੇ ਦਊਂਗਾ, ਮੈਂ ਸਿਰਫ ਇਹ ਗੱਲ ਕਹੀ ਸੀ ਵੀ ਮਨਦੀਪ ਇਟਲੀ ਵਾਲਾ ਵੀਰ ਕਹਿੰਦਾ ਵੀ ਮੈਂ ਘਰ ਬਣਾ ਕੇ ਦਊਂਗਾ, ਉਹ ਵਾਅਦਾ ਕਰਕੇ ਚੱਲੇ ਵੀ ਬਣਾ ਕੇ ਵੀ ਦੇਣਗੇ, ਪਰ ਹਾਲ ਦੀ ਘੜੀ ਦੇ ਵਿੱਚ ਵੀਰੇ ਉਹਨਾਂ ਦਾ ਹੈ ਨਾ ਘਰ ਨਹੀਂ ਬਣਿਆ, ਕੁੜੀ ਦਾ ਵਿਆਹ ਸੀ ਜਿੰਨੇ ਜੋਗੇ ਸੀਗੇ ਕਹਿ ਕੇ ਗੋਲਡੀ ਵੀਰੇ ਹੁਣਾਂ ਤੋਂ ਕਰਵਾਤਾ ਵਾ, ਹੁਣ ਇਹ ਨਹੀਂ ਪਤਾ ਵੀ ਮਨਦੀਪ ਵੀਰੇ ਨੂੰ ਉਹਦੀ ਡੋਨੇਸ਼ਨ ਆਈ ਆ ਉਹਨਾਂ ਦੇ ਪਰਿਵਾਰ ਦੀ, ਨਹੀਂ ਆਈ ਉਹਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ, ਨਾ ਅਸੀਂ ਉੱਥੋਂ ਫੜੇ, ਉਹਨਾਂ ਦੀ ਐਨ ਜੀ ਓ ਦਾ ਕੋਈ ਵੀ ਬੰਦਾ ਸਾਨੂੰ ਆ ਕੇ ਕਹਿ ਦੇਵੇ ਵੀਰੇ ਅਸੀਂ ਤੁਹਾਡੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਪਾਏ ਸੀ ਕਿਸੇ ਦੀ ਸੇਵਾ ਲਈ ਅਤੇ ਤੁਸੀਂ ਉਹਨਾਂ ਨੂੰ ਦਿੱਤੇ ਆ ਜਾਂ ਨਹੀਂ ਦਿੱਤੇ ਉਹਦਾ ਸਾਨੂੰ ਹਿਸਾਬ ਕਿਤਾਬ ਦਿਓ, ਅਸੀਂ ਵੀਰੇ ਦੇਣਦਾਰ ਹਾਂ, ਠੀਕ ਆ, ਜੇ ਕਿਸੇ ਭਰਾ ਨੇ ਵੀ ਦੂਜੀ ਗੱਲ ਹੈ ਨਾ। ਦੂਜੀ ਗੱਲ ਹੋਈ ਆ ਜਿਹੜੀ ਮੈਂ ਸਾਡੀ ਸਮਾਜ ਸੇਵਾ ਦੀ ਵੀ ਇਹ ਗੋਲਡੀ ਹੁਣਾਂ ਨਾਲ ਰਲੇ ਆ ਅਤੇ ਲੋਕਾਂ ਨੇ ਸਾਨੂੰ ਵੀ ਵੀਰੇ ਦਿੱਤੇ ਹੈਲਪ ਦਿੱਤੀ, ਅਸੀਂ ਵੀ ਕਿਹਾ ਵੀ ਚਲੋ ਕੋਈ ਨਹੀਂ ਯਾਰ ਜੇ ਸਾਡੇ ਥਰੂ ਮੈਨੂੰ ਸਾਡੇ ਥਰੂ ਵੀ ਕਿਸੇ ਦੀ ਹੈਲਪ ਹੋ ਸਕਦੀ ਆ ਅਤੇ ਅਸੀਂ ਚਲੋ ਮਨਦੀਪ ਉਹਨਾਂ ਦੇ ਨਾਲ ਵੀਰੇ ਉਹਨਾਂ ਦੇ ਨਾਲ ਕਿਹਾ ਵੀ ਅਸੀਂ ਵੀਰੇ ਜਿੰਨੇ ਚੋਕੇ ਹੈਗੇ ਨਾ ਵੀ ਜਿੰਨੇ ਕੁ ਲੋਕ ਸਾਨੂੰ ਜਾਣਦੇ ਆ ਵੀ ਸਾਥ ਸਾਡੇ ਥਰੂ ਤੁਹਾਡੇ ਨਾਲ ਲੋਕ ਜੁੜ ਜਾਣ ਵੀ ਜਿੰਨੇ ਲੋਕ ਸਾਡੇ ਨਾਲ ਸਾਨੂੰ ਜੇ ਕਿਉਂਕਿ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਦੇਖਦੇ ਸੀ, 20-20 million ਸਾਨੂੰ 25-25 million ਵਿਊ ਜਿਹੜੇ ਹੁੰਦੇ ਸੀ ਵੀ ਸ਼ਾਇਦ ਜਿੰਨੇ ਸਮਾਜ ਸੇਵਾ ਜਿਹੜੇ ਵੀਰ ਕਰਦੇ ਆ ਵੀ ਸ਼ਾਇਦ ਇਹਨਾਂ ਦੇ ਹੈ ਨਾ ਵੀ ਜਿੰਨੇ ਲੋਕ ਸਾਡੇ ਨਾਲ ਜੁੜੇ ਐਨ ਆਰ ਆਈ ਉਹ ਇਹਨਾਂ ਤੱਕ ਪਹੁੰਚ ਜਾਣ, ਹੈ ਨਾ ਸਾਡਾ ਇਹੀ ਮਕਸਦ ਸੀਗਾ, ਅਸੀਂ ਨਾ ਵੀਰੇ ਗੋਲਡੀ ਦੇ ਜਿੰਨੇ ਵੀ ਐਨ ਆਰ ਆਈ ਗੋਲਡੀ ਨਾਲ ਜੁੜੇ ਹੋਏ ਆ ਨਾ ਤਾਂ ਅਸੀਂ ਵੀਰੇ ਉਹਨਾਂ ਤੋਂ ਕਦੇ ਕੋਈ ਰੁਪਈਆ ਲਿਆ, ਨਾ ਅਸੀਂ ਮਨਦੀਪ ਤੋਂ ਲਿਆ ਮਨਦੀਪ ਦੇ ਐਨ ਆਰ ਆਈਆਂ ਤੋਂ ਲਿਆ ਅਤੇ ਨਾ ਅਸੀਂ ਪਨੀਤ ਦੇ ਤੋਂ ਲਿਆ, ਠੀਕ ਹੈ ਨਾ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਜਿੱਥੋਂ ਅਸੀਂ ਜਾਂਦੇ ਵੀਰੇ ਜ਼ਰੂਰ ਰਹੇ ਹਾਂ, ਨਾ ਅਸੀਂ ਕਿਸੇ ਨਾਲ ਕੋਈ ਪੈਸੇ ਖਾਣ ਦੇ ਮਾਰੇ ਜਾਂਦੇ ਰਹੇ ਹਾਂ ਵੀ ਅਸੀਂ ਵੀ ਪੈਸੇ ਖਾਣੇ ਆ, ਕੋਈ ਕਹਿ ਕੇ ਸਾਬਤ ਕਰ ਦੇਵੇ ਵੀ ਇਹ ਬੰਦੇ ਨੇ ਪੈਸੇ ਲਏ ਆ, ਕੋਈ ਗੋਲਡੀ ਵੀਰਾ ਕਰ ਦੇਵੇ ਵੀ ਸੰਦੀਪ ਨੇ ਸਾਡੇ ਤੋਂ ਇੰਨੇ, ਕੋਈ ਐਨ ਆਰ ਆਈ ਭਰਾ ਕਹਿ ਦੇਵੇ ਉੱਠ ਕੇ ਪ੍ਰੂਫ ਦਿਖਾ ਦੇਵੇ ਪੇਸ਼ ਕਰ ਦੇਵੇ ਪ੍ਰੂਫ ਵੀ ਸੰਦੀਪ ਵੀਰੇ ਆਹ ਤੈਨੂੰ ਇੰਨੇ ਅਕਾਊਂਟ ਦੇ ਵਿੱਚ ਤੇਰੇ ਪੈਸੇ ਪਾਏ ਸੀ ਵੀ ਤੂੰ ਉਹਨਾਂ ਤੱਕ ਕਿਉਂ ਨਹੀਂ ਪਹੁੰਚਦੇ ਕੀਤੇ, ਠੀਕ ਹੈ ਨਾ, ਅਤੇ ਉਹਦਾ ਸਬੂਤ ਅਸੀਂ ਵੀਰੇ ਦੇਣ ਦਾਣਾ ਬਿਨਾਂ ਗੱਲਾਂ ਤੋਂ ਹੈ ਨਾ ਲੱਤਾਂ ਨਾ ਖਿੱਚੋ, ਐਵੇਂ ਤੁਸੀਂ ਸਾਡੀਆਂ ਪੋਸਟਾਂ ਪਾਈ ਜਾਂਦੇ ਆ ਵੀ ਤੁਸੀਂ ਸੰਦੀਪ ਨੇ ਐਂ ਕਰਤਾ ਜੀ ਸੰਦੀਪ ਇੰਨੇ ਪੈਸੇ ਖਾ ਗਿਆ, ਪਰ ਉਹ ਵੀਰੇ ਨਹੀਂ ਚੰਗਾ ਲੱਗਦਾ, ਪਹਿਲੀ ਗੱਲ ਤਾਂ ਜੇ ਕਿਸੇ ਨੂੰ ਮਾੜਾ ਕਹਿਣਾ ਨਾ ਵੀਰੇ ਪਹਿਲਾਂ ਆਪ ਸਹੀ ਹੋਵੋ, ਹੈ ਨਾ, ਇੱਥੇ ਦੁੱਧ ਧੋਤਾ ਕੋਈ ਵੀ ਨਹੀਂ ਹੈਗਾ, ਠੀਕ ਹੈ ਨਾ, ਅਤੇ ਬਸ ਇਹੀ ਵੀਰੇ ਕਹਿਣੇ ਚਾਹੁੰਦਾ ਵੀ ਜੇ ਕਿਸੇ ਨੂੰ ਮਾੜਾ ਚੰਗਾ ਬੋਲਣਾ ਪਹਿਲਾਂ ਉਹਦਾ ਸਬੂਤ ਸਾਹਮਣੇ ਰੱਖੋ, ਸਾਰੇ ਜਣੇ ਹੁਣ ਵੀਰ ਗੋਲਡੀ ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਪੈਸੇ ਖਾਧੇ ਆ, ਮੈਂ ਵੀਰੇ ਬਿਲਕੁਲ ਸਹਿਮਤ ਹਾਂ, ਉਹਨਾਂ ਨੂੰ ਹਿਸਾਬ ਦੇਣਾ ਚਾਹੀਦਾ ਜੇ ਉਹ ਬੰਦੇ ਵਧੀਆ ਗੱਲ ਆ, ਬੰਦੇ ਬਹੁਤ ਵਧੀਆ ਸੇਵਾ ਕਰਦੇ ਆ, ਅਸੀਂ ਵੀ ਉਹਨਾਂ ਦੇ ਨਾਲ ਸੇਵਾ ਕੀਤੀ ਆ, ਪਰ ਜੇ ਅੱਜ ਕਿਸੇ ਐਨ ਆਰ ਆਈ ਭਰਾ ਨੇ ਕਿਹਾ ਵਾ ਵੀਰੇ ਮੈਂ ਮੇਰਾ ਹਿਸਾਬ ਦੇ ਦੇ ਵੀ ਐਂ ਕਰਕੇ ਵੀ ਆਹ ਪੈਸੇ ਜਿਹੜੇ ਮੇਰੇ ਕਿੱਥੇ ਲਾਏ ਆ, ਅਤੇ ਉਹ ਬੰਦੇ ਆ ਦੇਣਾ ਉਹਨਾਂ ਨੂੰ ਫਰਜ਼ ਬਣਦਾ ਉਹਨਾਂ ਦਾ ਹਿਸਾਬ ਉਹਨਾਂ ਨੂੰ ਦੇਣਾ ਚਾਹੀਦਾ, ਠੀਕ ਹੈ ਨਾ, ਐਨ ਆਰ ਆਈ ਨੂੰ ਜਿਹਨਾਂ ਤੋਂ ਗੋਲਡੀ ਉਹਨਾਂ ਨੇ ਗੋਲਡੀ ਹੁਣਾਂ ਨੂੰ ਜਿਹਨਾਂ ਐਨ ਆਰ ਆਈਆਂ ਨੇ ਪੈਸੇ ਭੇਜੇ ਆ ਉਹਨਾਂ ਨੂੰ ਹੱਕ ਬਣਦਾ ਗੋਲਡੀ ਉਹਨਾਂ ਦਾ ਵੀ ਉਹਨਾਂ ਨੂੰ ਉਹਨਾਂ ਦਾ ਹਿਸਾਬ ਦੇਣ, ਬਾਕੀ ਗੋਲਡੀ ਵੀਰਾ ਜਿਹੜਾ ਵਾ ਜਿੱਥੋਂ ਤੱਕ ਅਸੀਂ ਉਹਦੇ ਨਾਲ ਰਹੇ ਹਾਂ ਉਹ ਬੰਦਾ ਬਿਲਕੁਲ ਵਿਚਾਰਾ ਭਗਤ ਬੰਦਾ ਜਿੰਨਾ ਯੋਗ ਹੈਗਾ ਵਿਚਾਰਾ ਉਹ, ਕਿਉਂਕਿ ਬੰਦਾ ਇਹਨੂੰ ਇੰਨੀ ਕੁ ਦਿਹਾੜੀ ਦੇ ਵਿੱਚ ਇੰਨੇ ਕੁ ਉਹਨੇ ਕਾ ਦਿਹਾੜੀ ਦੇ ਵਿੱਚ ਅੱਠ ਅੱਠ ਘਰ ਉਹ ਬੰਦਾ ਸਟਾਰਟ ਕਰਵਾ ਦਿੰਦਾ ਸੀ ਨਾ ਉਹਦੇ ਦਿਲ ਦੇ ਵਿੱਚ, ਇੱਦਾਂ ਦੀ ਕੋਈ ਗੱਲ ਨਹੀਂ, ਬਾਕੀ ਸਾਨੂੰ ਕਿਸੇ ਦਾ ਕੋਈ ਲੈਣਾ ਦੇਣਾ ਨਹੀਂਗਾ, ਜਿੱਥੋਂ ਸਾਡੀ ਗੱਲ ਸਟਾਰਟ ਹੋਈ ਵੀ ਇਹ ਵੀ ਉਹਨਾਂ ਦੇ ਨਾਲ ਰਲੇ ਆ, ਕੋਈ ਬੰਦਾ ਸਾਬਤ ਕਰ ਦੇਵੇ ਹੈ ਨਾ ਵੀ ਕਿਸੇ ਵੀ ਸੰਦੀਪ ਉਹਨਾਂ ਨੂੰ ਵੀਰੇ ਅਸੀਂ ਇੰਨੇ ਪੈਸੇ ਭੇਜੇ ਸੀ ਇਹਨਾਂ ਨੇ ਉਹ ਪਰਿਵਾਰ ਤੱਕ ਨਹੀਂ ਪਹੁੰਚਦੇ ਕੀਤੇ, ਅਤੇ ਸਾਨੂੰ ਵੀਰੇ ਬੜਾ ਯਾਰ ਦੁੱਖ ਲੱਗਦਾ ਜਦੋਂ ਬਿਨਾਂ ਗੱਲਾਂ ਸਾਡਾ ਅਸੀਂ ਕਿਸੇ ਦਾ ਯਾਰ ਕੀ ਮਾੜਾ ਕਰਦਾ ਜੋ ਸਾਨੂੰ ਐਵੇਂ ਲੱਤਾਂ ਖਿੱਚੀ ਜਾਂਦੇ ਸਾਡੇ ਲੋਕ, ਦੱਸ ਮਾੜਾ ਚੰਗਾ ਬੋਲੀ ਜਾਂਦੇ, ਅਤੇ ਬਾਈ ਬੈਠੇ ਵੀਰੇ ਮਨਦੀਪ ਨਾਲ ਵੇਖਣਾ, ਮਨਦੀਪ ਨਾਲ ਵੀਰੇ ਸਾਡਾ ਕੋਈ ਲੈਣਾ ਦੇਣਾ ਨਹੀਂ, ਉਹ ਬੰਦੇ ਨੇ ਕਿਸੇ ਦੇ ਪੈਸੇ ਖਾਧੇ ਆ ਜਾਂ ਨਹੀਂ ਖਾਧੇ ਸਾਨੂੰ ਨਹੀਂ ਪਤਾ ਉਹਦੇ ਬਾਰੇ, ਠੀਕ ਹੈ ਨਾ, ਅਸੀਂ ਸਿਰਫ ਸੇਵਾ ਕਰਨ ਦੇ ਲਈ ਉਹਦੇ ਨਾਲ ਜਾਂਦੇ ਰਹੇ ਹਾਂ, ਠੀਕ ਹੈ ਨਾ, ਲੋਕ ਮੈਨੂੰ ਸਾਨੂੰ ਕਈ ਲੋਕ ਕਹੀ ਜਾਂਦੇ ਕਹਿੰਦੇ ਬਾਈ ਉਹ ਬੰਦਾ ਤੁਹਾਨੂੰ ਵਰਤਦਾ ਸੀ ਟੀ ਸ਼ਰਟਾਂ ਦੇ ਆਪਦੀ ਫੋਟੋ ਲਾ ਕੇ ਤੁਹਾਡੇ ਪਵਾ ਦਿੰਦਾ ਸੀ, ਵੀਰੇ ਸਾਡੇ ਦਿਲ ਦੇ ਵਿੱਚ ਇੱਦਾਂ ਦੀ ਕੋਈ ਮਾੜੀ ਨੀਤ ਨਹੀਂ ਸੀ, ਕੋਈ ਇੱਦਾਂ ਦੀ ਕੋਈ ਸਾਨੂੰ ਪਤਾ ਨਹੀਂ ਸੀ ਉਹ ਬੰਦਾ ਵਰਤਦਾ ਜਾਂ ਨਹੀਂ ਵਰਤਦਾ, ਇੱਦਾਂ ਦੀ ਕੋਈ ਗੱਲ ਨਹੀਂ ਸੀ, ਸਾਡਾ ਭੈਣ ਭਰਾਵਾਂ ਵਾਲਾ ਪਿਆਰ ਸੀ ਉਹਨਾਂ ਦਾ, ਹੈ ਨਾ, ਅਤੇ ਬਾਕੀ ਇੱਦਾਂ ਦੀ ਕੋਈ ਗੱਲ ਨਹੀਂ, ਜੇ ਅਸੀਂ ਕਿਸੇ ਗੱਲੋਂ ਵੀਰੇ ਗਲਤ ਹਾਂ ਤਾਂ ਸਾਡੇ ਸਾਹਮਣੇ ਤੁਸੀਂ ਤੁਹਾਨੂੰ ਦੱਸੋ, ਅਸੀਂ ਆਪਦਾ ਵੀਰੇ ਕਸੂਰ ਮੰਨਾਂਗੇ ਬਈ ਅਸੀਂ ਆਹ ਬੰਦੇ ਦੇ ਪੈਸੇ ਮਨਦੀਪ ਇਟਲੀ ਵਾਲੇ ਦੇ ਆਹ ਬੰਦੇ ਨੇ ਐਨ ਆਰ ਆਈ ਬੰਦੇ ਨੇ ਸਾਨੂੰ ਪੈਸੇ ਭੇਜੇ ਸੀ ਅਸੀਂ ਉਹਦੇ ਨਹੀਂ ਦਿੱਤੇ, ਤੁਸੀਂ ਸਾਨੂੰ ਵੀਰੇ ਦੱਸੋ ਅਸੀਂ ਦੇਣਦਾਰ, ਹੈ ਨਾ, ਜੇ ਕਿਸੇ ਨੇ 40 ਦਿੱਤਾ ਅਸੀਂ 60 ਦੇਵਾਂਗੇ, ਠੀਕ ਹੈ ਨਾ, ਅਸੀਂ ਦੇਣਦਾਰ ਹਾਂ, ਕੋਈ ਸਾਬਤ ਕਰ ਦੇਵੇ, ਪਰ ਵੀਰੇ ਹੱਥ ਜੋੜ ਕੇ ਬੇਨਤੀ ਆ ਬਿਨਾਂ ਗੱਲੋਂ ਹੈ ਨਾ ਲੱਤਾਂ ਨਾ ਖਿੱਚੀਆਂ ਜਾਣ, ਚੜ੍ਹਦਿਆਂ ਨੂੰ ਥੱਲੇ ਨਾ ਲਾਇਆ ਜਾਵੇ, ਬਾਕੀ ਕਹਿੰਦੇ ਆ ਵੀ ਬਈ ਹੁਣ ਤੁਸੀਂ ਸਮਾਜ ਸੇਵਾ ਕਰਕੇ ਤੁਸੀਂ ਫੇਮਸ ਹੋਣਾ ਚਾਹੁੰਦੇ ਆ, ਵੀਰੇ ਫੇਮਸ ਹੋਈ ਬਥੇਰੇ ਆ ਪਰਮਾਤਮਾ ਦੀ ਕਿਰਪਾ ਨਾਲ, 25-25 million ਵਿਊ ਹੁੰਦਾ ਰਿਹਾ, 2-2, 2.5 crore ਇੱਕ ਦਿਨ ਦੇ ਵਿੱਚ ਵੀਡੀਓ ਨੂੰ ਵਿਊ ਹੁੰਦਾ ਰਿਹਾ, ਸਾਡੀ ਨੂੰ ਸਾਨੂੰ ਫੇਮਸ ਹੋਣ ਦੀ ਕੋਈ ਲੋੜ ਨਹੀਂ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਬਥੇਰੇ ਲੋਕ ਜਾਣਦੇ ਜਿੱਥੇ ਮਰਜ਼ੀ ਜਾ ਵੜੀਏ, ਅੱਜ ਕਨੇਡਾ ਜਾ ਵੜੀਏ, ਅਮਰੀਕਾ ਜਾ ਵੜੀਏ, ਜਿੱਥੇ ਮਰਜ਼ੀ ਜਾ ਵੜੀਏ ਬਾਬੇ ਦੀ ਕਿਰਪਾ ਨਾਲ, ਜਿੰਨੇ ਕੁ ਲੋਕ ਸਾਨੂੰ
ਸਾਨੂੰ ਕੋਈ ਲੋੜ ਨਹੀਂ ਫੇਮਸ ਹੋਣ ਦੀ, ਠੀਕ ਹੈ ਨਾ। ਉਹ ਤਾਂ ਵੀਰੇ ਇੱਕ ਸੁਪਨਾ ਹੀ ਲਾ ਗਿਆ ਨਾ, ਵੀ ਲੋ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਖੁਦ ਨੂੰ ਨਹੀਂ ਪਤਾ ਸੀ ਵੀ ਆਹ ਕੁਛ ਹੋਣਾ। ਉਹ ਸਾਡੀ ਪਰਸਨਲ ਲਾਈਫ ਆ, ਉਹ ਸਾਡਾ ਆਪਦਾ, ਜੋ ਸਾਨੂੰ NRI ਨੇ ਸਾਨੂੰ ਦਿੱਤੇ ਪੈਸੇ, ਉਹਦਾ ਨਾ ਅਸੀਂ ਕਿਸੇ ਨੂੰ ਸਾਫ ਦੇਣਾ, ਨਾ ਸਾਨੂੰ ਲੋੜ ਆ, ਠੀਕ ਹੈ ਨਾ। ਉਹ ਸਾਡੇ ਪੈਸੇ ਸੀ, ਸਾਨੂੰ ਲੋਕਾਂ ਨੇ ਦਿੱਤੇ, NRI ਨੇ ਦਿੱਤੇ ਸੀ, ਉਹਦਾ ਸਾਡੇ ਕੋਲ ਕੋਈ ਹਿਸਾਬ ਨਹੀਂ ਕਿਸੇ ਦਾ, ਕਿਸੇ ਨੂੰ ਨਾ ਅਸੀਂ ਦੇਣਾ ਵਾ। ਜੇ ਜਿਹੜੇ NRI ਭਰਾ ਨੇ ਸਾਨੂੰ ਦਿੱਤੇ ਆ ਉਹਨੂੰ ਅਸੀਂ ਦੇਵਾਂਗੇ ਸਾਫ। ਦੂਜੀ ਗੱਲ, ਜਿਹੜੇ ਕਹਿੰਦੇ ਵੀ ਸਮਾਜ ਸੇਵਾ ਦੇ ਪੈਸੇ ਇਹ ਖਾ ਗਏ, ਸਮਾਜ ਸੇਵਾ ਵਾਲਾ ਬੰਦਾ ਕੋਈ ਵੀ ਪਰੂਫ ਦਿਖਾ ਕੇ, ਪਰੂਫ ਦਿਖਾ ਕੇ ਵੀ ਸੰਦੀਪ ਨੂੰ ਆਹ ਪੈਸੇ ਵੀਰੇ ਭੇਜੇ ਸੀ, ਤੂੰ ਪਹੁੰਚਦੇ ਨਹੀਂ ਕੀਤੇ, ਮੈਂ ਉਹਦਾ ਦੇਣਦਾਰ ਹਾਂ ਵੀਰੇ, ਮੈਂ ਉਹਦਾ ਹਿਸਾਬ ਦਊਂਗਾ। ਬਾਕੀ ਵੀ ਕਹਿੰਦੇ ਇਹਨਾਂ ਦੀ ਵੀ NGO ਵੀ ਆ, ਇਹ ਵੀ NGO ਰਨ ਕਰਦੇ, ਇਹਨਾਂ ਦੀ ਆਪਦੀ ਵੀ NGO ਵੀਰੇ। ਪਹਿਲੀ ਗੱਲ ਤਾਂ ਸਾਡੀ ਕੋਈ NGO ਨਹੀਂ ਹੈਗੀ, ਠੀਕ ਹੈ ਨਾ ਜੀ। ਅਸੀਂ ਮਨਦੀਪ ਵੀਰ ਦੇ ਨਾਲ, ਚਲੋ ਗੋਲਡੀ ਵੀਰਾਂ ਹੋ ਗਿਆ, ਪਨੀਤ ਹੋ ਗਿਆ, ਅਸੀਂ ਇਹਨਾਂ ਨਾਲ ਸੇਵਾ ਕਰਨ ਦਾ ਸਾਨੂੰ ਚਲੋ ਮੌਕਾ ਮਿਲਿਆ, ਹੈ ਨਾ। ਵੀ ਅਸੀਂ ਕਿਸੇ ਤੋਂ ਰੁਪਈਆ ਨਹੀਂ ਲਿਆ, ਨਾ ਹੀ ਸਾਨੂੰ ਲੋੜ ਆ। ਜੇ ਅਸੀਂ ਵੀਰੇ ਪੈਸੇ ਖਾਣੇ ਹੁੰਦੇ ਜਾਂ ਪੈਸੇ ਕਮਾਉਣੇ ਹੁੰਦੇ ਤਾਂ ਅਸੀਂ ਆਪਦਾ ਯੂਟਿਊਬ ਚੈਨਲ ਬਣਾਉਂਦੇ, ਸਾਡੀਆਂ ਵੀਡੀਓ ਪਾ ਕੇ ਯੂਟਿਊਬ ਵਾਲੇ ਲੱਖਾਂ ਰੁਪਈਆ ਕਮਾ ਗਏ। ਜੇ ਪੈਸੇ ਕਮਾਉਣੇ ਹੁੰਦੇ ਅਸੀਂ ਉੱਥੋਂ ਕਮਾ ਸਕਦੇ ਸੀ, ਪੈਸੇ ਖਾਣੇ ਹੁੰਦੇ ਬਥੇਰੀਆਂ ਜਗ੍ਹਾ ਹੈਗੀਆਂ ਪੈਸੇ ਖਾਣ ਨੂੰ, ਪਰ ਸਾਨੂੰ ਕੀ ਲੋੜ ਹੈ ਵੀਰੇ। ਪਰ ਬਿਨਾਂ ਗੱਲੋਂ ਵੀਰੇ ਯਾਰ ਐਵੇਂ ਲੱਤਾਂ ਖਿੱਚ ਜਿਹੜੀਆਂ ਕਹਿ ਦੀਆਂ ਫੋਟੋਆਂ ਪਾ ਕੇ ਐਵੇਂ ਬਣਾ ਵਜਾ ਤੁਸੀਂ ਯਾਰ, ਚੰਗਾ ਥੋੜ੍ਹੀ ਆਏ। ਜੇ ਫੇਮਸ ਹੋਣ ਦਾ ਤੁਹਾਨੂੰ ਭਰਾਵਾ ਐਡਾ ਹੀ ਸ਼ੌਂਕ ਆ ਤਾਂ ਤੁਸੀਂ ਆਪਦੇ ਦਮ 'ਤੇ ਹੋਵੋ। ਆਹੀ ਆਪਦੇ ਦਮ 'ਤੇ ਹੋਇਆ, ਮੈਂ ਇੱਕ ਠੋਕ ਕੇ ਕਹਿੰਦਾ ਵਾਂ, ਆਪਦੇ ਦਮ 'ਤੇ ਹੋਇਆ ਵਾਂ। 2 ਸਾਲ ਟਿੱਚਰਾਂ ਕਰਵਾਈਆਂ ਲੋਕਾਂ ਤੋਂ, 2 ਸਾਲ ਟਿੱਚਰਾਂ ਕਰਵਾ ਕੇ ਨਾ, 2 ਸਾਲ ਟਿੱਚਰਾਂ ਕਰਵਾਈਆਂ ਅਤੇ ਲੋਕਾਂ ਤੋਂ, ਪਿੰਡਿਆਂ ਤੋਂ, ਕਿਸੇ ਦੇ ਭੋਗ 'ਤੇ ਨਹੀਂ ਮੈਂ ਜਾਂਦਾ ਹੁੰਦਾ ਜੀ। ਵੀ ਮੈਨੂੰ ਲੋਕ ਉੱਥੇ ਕਹਿਣਗੇ ਵੀ ਆਹ ਆ ਗਿਆ ਟਿਕਟੋਕ ਵਾਲਾ, ਜਾਇਓ। ਜੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਪਹਿਚਾਣ ਮਿਲੀ ਹੈ, ਪ੍ਰਸਿੱਧੀ ਮਿਲੀ ਆ, ਪੈਸੇ ਵੀ ਦਿੱਤੇ ਲੋਕਾਂ ਨੇ, ਅਤੇ ਸਾਡੇ ਅਸੀਂ ਆਪਦੇ ਹੱਕ ਦੇ ਲਏ ਆ, ਕਿਸੇ ਤੋਂ ਮੰਗ ਕੇ ਨਹੀਂ ਲਏ, ਠੀਕ ਹੈ ਨਾ। ਆਪਦੇ ਹੱਕ ਦੇ ਲਏ, ਕਿਸੇ ਨੇ ਮੰਗ ਕੇ ਨਹੀਂ ਦਿੱਤੇ, ਸਾਡੀ ਮਿਹਨਤ ਵੇਖ ਕੇ ਅਗਲੇ ਨੇ ਦਿੱਤੇ ਆ। ਇਹਨੇ ਜੀ ਸੰਦੀਪ ਤੂਰ, ਜੋ ਕਿ ਕਾਫੀ ਮਸ਼ਹੂਰ ਹੋਏ ਸੀਗੇ ਆਪਣੀ ਟਿਕਟੋਕ ਵੀਡੀਓਜ਼ ਕਰਕੇ, ਜਿਸ ਵਿੱਚ ਇਹਨਾਂ ਦੇ ਨਾਲ ਨੂਰ ਟਿਕਟੋਕ ਵੀ ਹੁੰਦੀ ਸੀ, ਜਿਸ ਕਰਕੇ ਇਹਨਾਂ ਨੂੰ ਕਾਫੀ ਫੇਮਸ ਲੋਕ ਇਹਨਾਂ ਨੂੰ ਜਾਣਨ ਲੱਗੇ ਸੀ, ਲੋਕ ਪਹਿਚਾਨਣ ਲੱਗੇ ਸੀ, ਤੇ ਅੱਜ ਇਹ ਆਪਣੇ ਫੇਸਬੁੱਕ ਪੇਜ ਉੱਤੇ ਲਾਈਵ ਹੋਏ ਨੇ। NGO ਮੁੱਦੇ ਨੂੰ ਲੈ ਕੇ ਇਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਕਾਫੀ ਭੜਾਸ ਕੱਢੀ ਹੈ ਫੇਸਬੁੱਕ ਵਿਊਅਰਸ ਦੇ ਲਈ, ਜੋ ਕਿ NGO ਪਾਰਟੀਜ਼ ਲਈ, ਜੋ NGO ਕਲੱਬਸ ਬਣੇ ਹੋਏ ਨੇ ਉਹਨਾਂ ਦੇ ਜੋ ਅਗੇਂਸਟ ਬੋਲ ਰਹੇ ਨੇ, ਉਹਨਾਂ ਨੂੰ ਲੈ ਕੇ ਇਹਨਾਂ ਨੇ ਕਾਫੀ ਕੁਛ ਕਿਹਾ। ਕੀ ਕੁਛ ਕਹਿੰਦੇ ਨੇ ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ। ਸਾਡੀ ਮਿਹਨਤ ਵੇਖ ਕੇ ਕਹਿਣਾ ਦਿੱਤੇ, ਕਿਸੇ ਦਾ ਹੱਕ ਨਹੀਂ ਖਾਧਾ, ਆਪਦਾ ਹੱਕ ਛੱਡਿਆ ਨਹੀਂ, ਕਿਸੇ ਦਾ ਨੱਪਿਆ ਨਹੀਂ। ਫਿਰ ਗੱਲ ਆ ਗਈ ਮਾਤਾ ਦੀ, ਮੌਜਗੜ ਵਾਲੀ ਦੀ। ਉਹ ਮਾਤਾ ਮੌਜਗੜ ਵਾਲੀ ਵਿਚਾਰੀ, ਉਹ ਬੱਚੇ ਉਹਦੇ ਖੇਤਾਂ ਦੇ ਵਿੱਚ ਉਹ ਰਹਿੰਦੇ ਆ, 2 ਬੱਚੇ ਨਿੱਕੇ ਨਿੱਕੇ, ਛੋਟੇ ਛੋਟੇ ਏਡੇ ਏਡੇ, ਅਤੇ ਇੱਕ ਮਾਤਾ ਜਿਹੜੀ ਖੇਤਾਂ ਦੇ ਵਿੱਚ ਰਹਿੰਦੀ, ਇੱਕ ਉਹਨਾਂ ਦਾ ਚਾਚਾ, ਉਹ ਹੈਗਾ ਅਮਲੀ, ਉਹ ਦੂਜੇ ਤੀਜੇ ਦਿਨ ਘਰੇ ਵੜਦਾ, ਉਹ ਨਸ਼ਾ ਨੁਸ਼ਾ ਕਰਦਾ, ਗੋਲੀਆਂ ਖਾਂਦਾ ਨਾ। ਬਾਕੀ ਜਿਹੜੇ ਨੇੜ ਦੇ ਵੀਰ ਵੀਡੀਓ ਦੇਖਣਗੇ ਉੱਥੇ ਜਾ ਕੇ ਪਤਾ ਕਰ ਲੈਣ। ਉਹ ਮਾਤਾ ਦਾ ਵੀਰ ਸੁਖਵਿੰਦਰ ਸਿੰਘ PP ਜਿਹੜਾ ਪੰਜਾਬ ਪੁਲਿਸ ਵਾਲਾ, ਹੈ ਨਾ। ਉਹ ਵੀਰ ਦੀ ਮੈਂ ਵੀਡੀਓ ਵੇਖੀ, ਮੈਨੂੰ ਪਤਾ ਲੱਗਾ, ਅਤੇ ਮੈਂ ਜਿੰਨੇ ਯੋਗਾ ਸੀਗਾ ਮੇਰੇ ਕੋਲ ਰੁਪਈਏ ਸੀਗੇ ਆਪਦੇ ਡੋਨੇਸ਼ਨ ਦੇ, ਉਹਦੇ ਵਿੱਚੋਂ ਮੈਂ ਆਪਦੇ ਬੱਚਿਆਂ ਦੇ ਕੱਪੜੇ ਲਏ, ਹੈ ਨਾ, ਖਾਣ ਪੀਣ ਦਾ ਸਮਾਨ ਲਿਆ, ਲੈ ਕੇ ਤਾਂ ਉੱਥੇ ਮੈਂ ਗਿਆ ਉਹਨਾਂ ਕੋਲ ਬੱਚਿਆਂ ਕੋਲ, ਅਤੇ ਮੈਂ ਉਹਨਾਂ ਦੀ ਵੀਡੀਓ ਪਾ ਕੇ, ਵੀਡੀਓ ਪਾਤੀ, ਉਹਦੇ ਵਿੱਚ ਮੈਂ ਸਾਰਾ ਉਹਨਾਂ ਨੂੰ ਦੱਸਿਆ ਵੀ ਦਿਖਾ ਵੀ ਆਹ ਇਹਨਾਂ ਦੇ ਹਾਲਾਤ ਆ ਵਿਚਾਰਿਆਂ ਦੇ। ਉਹਨਾਂ ਦਾ ਰੁਪਈਆ ਜਿੰਨੇ ਵੀ ਮੈਨੂੰ ਆਏ ਆ, ਮੇਰੀ ID ਚੈੱਕ ਕਰ ਲਿਓ ਜਾ ਕੇ, ਜਿੰਨੇ ਵੀ ਵੀਰਾਂ ਨੇ ਮੈਨੂੰ ਉਹਨਾਂ ਦੀ ਵੀਡੀਓ ਦੇ ਪੈਸੇ ਭੇਜਿਆ, ਉਹਨਾਂ ਦਾ ਮੈਂ ਹਿਸਾਬ ਕਿਤਾਬ ਲਿਖਿਆ ਪਿਆ। ਕੋਈ ਵੀ NRI ਭਰਾ ਕੇ ਦੱਸ ਦੇਵੇ, ਕੋਈ ਵੀ NRI ਜਿਹੜਾ ਉਹਨਾਂ ਨੂੰ ਪੈਸੇ ਜਾਂ ਉਹਨਾਂ ਦੇ ਨਾਮ 'ਤੇ ਮੈਨੂੰ ਪੈਸੇ ਭੇਜੇ ਆ, ਕੋਈ ਵੀ NRI ਨਾਮ ਉਹਨਾਂ ਦਾ ਦੱਸ ਦੇਵੇ ਵੀ ਆਹ ਮਾਤਾ ਦੇ ਨਾਮ 'ਤੇ ਵੀਰੇ ਅਸੀਂ ਪੈਸੇ ਭੇਜੇ ਸੀਗੇ, ਤੁਸੀਂ ਉਹਨਾਂ ਦੇ ਘਰ ਪਹੁੰਚਦੇ ਨਹੀਂ ਕੀਤੇ, ਅਤੇ ਵੀਰੇ ਜੋ ਤੁਸੀਂ ਕਹੋਗੇ ਅਸੀਂ ਉਹੀ ਸਜ਼ਾ ਮਨਜ਼ੂਰ ਆ ਸਾਨੂੰ, ਠੀਕ ਹੈ ਨਾ। ਕੋਈ ਵੀਰ NRI ਸਬੂਤ ਦਿਖਾ ਦੇਵੇ ਵੀ ਬਈ ਸੰਦੀਪ ਵੀਰੇ ਅਸੀਂ ਆਹ ਮਾਤਾ ਦੇ ਨਾਮ 'ਤੇ ਤੈਨੂੰ ਪੈਸੇ ਭੇਜੇ ਸੀ ਅਤੇ ਤੂੰ ਨਹੀਂ ਪਹੁੰਚਦੇ ਕੀਤੇ, ਠੀਕ ਹੈ ਨਾ। ਜਿੱਥੋਂ ਤੱਕ ਮੈਂ ਆਪਦਾ ਪੱਖ ਬਿਆਨ ਕਰ ਰਿਹਾ, ਮੇਰੀ ਟੀਮ ਦੇ ਨੂੰ ਤੁਸੀਂ ਭੇਜੇ ਹੁਣ, ਕਿਸੇ ਨੂੰ ਭੇਜੇ ਹੁਣ, ਉਹਨਾਂ ਦਾ ਮੇਰਾ ਨਾਂ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਨਾ। ਮੈਂ ਆਪਦਾ ਪੱਖ ਵੀਰੇ ਰੱਖਤਾ ਵੀ ਜੇ ਕਿਸੇ ਨੇ ਮੇਰੇ ਨਾਮ 'ਤੇ ਕਿਸੇ ਦੂਜੀ ਦੀ ਮਾਤਾ ਦੇ ਨਾਮ ਦੇ ਨਾਂ 'ਤੇ ਮੈਨੂੰ ਪੈਸੇ ਭੇਜੇ ਹੁਣ, ਮੈਂ ਉਹਦੇ ਪਹੁੰਚਦੇ ਨਾ ਕੀਤੇ ਹੁਣ, ਅਤੇ ਮੈਂ ਵੀਰੇ ਜੋ ਤੁਸੀਂ ਸਜ਼ਾ ਦਿਉਂਗੇ ਤਾਂ ਮੈਂ ਦੇਣਦਾਰ ਹਾਂ। ਅਤੇ ਬਾਕੀ ਭਰਾਵਾ ਮੈਂ ਤਾਂ ਆਹੀ ਹੱਥ ਜੋੜਦਾ, ਉਸ ਤੋਂ ਬਾਅਦ ਨਾ ਸਾਡੀ ਕੋਈ NGO ਆ, ਬਾਕੀ ਸੇਵਾ ਦੀ ਵੀਰੇ ਗੱਲ ਆ, ਉਹ ਅਸੀਂ ਕਰਦੇ ਰਹਾਂਗੇ, ਠੀਕ ਹੈ ਨਾ। ਅਤੇ ਅਗਲੇ ਦੇ ਸਬੂਤ ਤੁਹਾਡਾ ਆਪਦੀ ਸੋਸ਼ਲ ਮੀਡੀਆ 'ਤੇ ਪਹਿਲਾਂ ਵੀ ਪਾਉਂਦੇ ਸੀ, ਹੁਣ ਵੀ ਪਾਵਾਂਗੇ, ਠੀਕ ਹੈ ਨਾ। ਇਹ ਨਹੀਂ ਗੱਲ ਹੈਗੀ ਅਸੀਂ ਸਿਰਫ ਹਜੇ ਹਾਲ ਦੀ ਕੜੀ ਸਿਰਫ ਇੱਕ ਘਰ ਦੀ ਕੀਤੀ ਆ,
एक घर की, वह भी मौजगढ़ वाली माता की। तुम परिवार के पहला जो मैं हालात विखा के आया है ना घर के, तुम हम उदो जाके वेख लियो तो हूँ जाके वेख लियो, ठीक है ना। फिर वो माता की जरा माता का की नाम जी माता मौजगढ़ वाली, तुम वह जिन्हें वह बेचारी के पैसे मेरे नाम मैंने भेजे लोगों ने, जो मेरे NRI मेरे नाल जुड़े से वो वीडियो देखे है ना, वीडियो देख के मेरे नाल जुड़े हुए थे, मैंने कहें वीरे भी आ पैसे भी माता भेजने चाहते हैं। एक वीर आ मैंने उन्हें कहा भी वीरे मैं 10,000 रुपया भेज रहा भी तू वाशिंग मशीन की उन्होंने लौड़ा भी तू लैके दे, वो वीडियो मेरी स्पैशल वाशिंग मशीन वाली पाई हुई है। उस तो बाद 16,000 परविंदर कौर USA तो उन्होंने भैन ने मैंने भेजा सी, 10,000 रुपया दविंदर सिंह स्पेन तो, 16,000 रुपया परविंदर कौर USA ने भेजा, 10,000 रुपया दविंदर सिंह स्पेन तो उन्होंने भेजा सीगा, तो 26,000 रुपया बनता वीरे, 26,000 के परविंदर कौर USA वाली भैन ने कहा सी, तो उन्हें कहा सीगा भी वीरे 11,000 रुपया तुम माता नूं देना, 5,000 रुपया तुम आप रखना, ठीक है ना। वो मैं थोड़ा वीरे पहले दस दिना, वो जो 5,000 रुपया मैंने उन्होंने वीरे ने माता भैन ने भेजा सी भी वीरे 5,000 रुपया तेरा वा, बाकी जेडे 11,000 वो माता का, 21,000 रुपया टोटल बनता सीगा दविंदर सिंह स्पेन तो उन्होंने 10,000, 11,000 परविंदर कौर USA का, 21,000 रुपया मैं माता के घर च 5 बंदे खड़ा के वीडियो पा के दे के आया। वो वीडियो तुम मेरे अकाउंट से जाके बड़े चैक कर सकते हैं। तो उस तो अलावा जे किसी NRI भरा नो डाउट आ भी मेरे वीरे पैसे तू उत्ते तक नहीं पहुँचते किते, तो वीरे मैं देनदार हाँ, तो बिना सबूतों तो वीरे है ना, जिन्ना मर्जी माड़ा चंगा बोली जाओ, जिन्ना मर्जी लत्तां खिंची जाओ, किसी का तुम वीरे कुछ नहीं विगाड़ सकते, ठीक है ना। ना तुम मेरा विगाड़ सकते, बना के फोटो पा लो कोई चक्कर नहीं, पर जितों तक है ना भी लोगों वैसे तो इंसान ही तो मरी हुई है, तो जोड़े सच ना खड़े होने फिर सच ना, बाकी बंदा झूठा कर दे वीरे तुम आ बंद पैसे खाधे, असं देनदार ना कोई वीरे साड़ी NGO आ, तो पर जे कोई NRI भरा साढ़े असं आप कह के मंगते दस्यो वीरे, ठीक है ना। कोई NRI भरा जे साडे आपके अपने रिश्तेदार दो चार वो कहें वीरे थोड़े संदीप थोड़े पिंड जो कोई लौटवंद परिवार है तुम सहायता करो, ठीक है ना, असं वो आपके पिंड करा, सा कोई बाहर का ठेका नहीं लिया होया, असं आपके पिंड जिन्हें लोग जिन्हें जो कि है पिंड करा, ठीक है ना। वो तो सानू कोई नहीं रोक सकता, जो हिसाब किताब लेना तो हिसाब किताब भी आकर ले सकते हैं, जो मर्जी आ जाए साढ़े कोई परिवार नहीं, कोई बंदा मर्जी आ जाए। बाकी वीरे गाल कड़ो कुछ करो जो मर्जी करो, कोई ना अपना किसी ना कोई लेना देना नहीं, तो बस यही कहने वीरे भरावा बिना सबूतों तो बिना है ना गाल तो किसी दत्तं भरावा ना खिंचो। होर वीरे सब ठीक ठाक मंग देखो, फिर है ना लोग तो चलो यार एवं बिना वजह है ना माड़ा बोले जाते भी पहला यार अगले तो सच जाणो भी है ना, किसी ने किन्ने पैसे भेजे है, जिन्होंने वीरे पैसे भेजे है उन्होंने मैं सबूत आदि ID दे चुके हैं। जे किसी NRI भरा ने मैंने दिते मैं लाइव होकर दस दे वीरे संदीप मैं तेनों इन्ने पैसे भेजे से वीरे तू पहुँचते नहीं किते, ठीक है ना, बंदा मैनू दे दे मैं वो जरा 21,000 रुपया से माता के हाथ च दे आया, उदू बाद मेरा माता ना कोई लेना देना नहीं गा, ठीक है ना। बाकी वो घर की गल कर दे, घर वीरे माता का जोड़ा है ना मैं नहीं बना के दिता, ठीक है ना। जिन्हें भी बाथरूम टॉयलेट बने उन्होंने जिन उन्होंने जो घर वीर मैं भी सिर्फ वीडियो पा के आया सीगा, परिवार दिखाया आया सी, अगले डायरैक्ट जाके वो परिवार ने मिले आ माता दे नाल घरे जाके हेल्प की है। एक परिवार एक वीर ने तो उन्होंने जो घर का लेंटर पाने के कमरिया लेंटर सीगा उत्ते बाले पाए हुए थे बहुत माड़े जी हालात के, वह बाले लेंटर पाने की जिम्मेवारी ली हुई है, बात रसोई भी उन्होंने परिवार की है नहीं सी बेचारियां की, वो कुड़ी एको कमरे के बह के रोटी पकाउंदी सी, तो उसकी रसोई बेचारी बन गई, बाथरूम भी बन गया, टॉयलेट भी बन गई, घर का आला दुआला भी बन गया। कि नूर दे परिवार ना कि तू बिगाड़ ली पैसे करके, नूर दे परिवार ने वीरे पहली गल कोई साढ़े ते एलीगेशन नहीं लाया, कोई वीडियो विखा दे जिहदे विच नूर दे परिवार ने कहा होवे भी संदीप साढ़े इन्ने पैसे खा गया। दूजी गल डाक्टर ने वीरे एलीगेशन लाया साढ़े डाक्टर नूं, चल डाक्टर नहीं सीगा घरे, तो दूजा कि ना लेंदे मम्मी नूं जदना जगदीप सली वीर साडा पंजाबी लोक चैनल वाला
ਉਹ ਵੀਰ ਨੂੰ ਬੁਲਾਇਆ ਤੇ ਉਹ ਵੀਰ ਨੂੰ ਬੁਲਾ ਕੇ ਉਹਦੀ ਮੰਮੀ ਨੂੰ ਬਰਾਬਰ ਬਿਠਾਇਆ। ਉਹਦੀ ਮੰਮੀ ਤੋਂ ਪੁੱਛਿਆ ਗਿਆ ਵੀ ਚਾਚੀ ਦੱਸੋ ਵੀ ਤੁਹਾਡੇ ਮੈਂ ਕਿੰਨੇ ਪੈਸੇ ਕਰਦੇ। ਮੈਂ ਆਪ ਖੁਦ ਉਹਦੇ ਨਾਲ ਚਾਚੀ ਦੇ ਨਾਲ ਬੈਠਾ ਵਾਂ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਚਾਚੀ ਦੱਸੋ ਵੀ ਮੈਂ ਤੁਹਾਡੇ ਕਿੰਨੇ ਪੈਸੇ ਕਰਦੇ ਆ। ਉਹਨੇ ਮੁੜ ਕੇ ਉਹਨਾਂ ਦੇ ਪਰਿਵਾਰ ਦਾ ਜਵਾਬ ਇਹ ਸੀਗਾ ਵੀ ਡਾਕਟਰ ਆ ਜਿਹੜਾ ਉਹ ਚੱਲਦੀ ਇੰਟਰਵਿਊ ਦੇ ਵਿੱਚ ਆਇਆ ਸੀ, ਸਾਨੂੰ ਨਹੀਂ ਪਤਾ ਸੀ ਉਹਨੇ ਆਹ ਕੁਛ ਬੋਲਣਾ ਵਾ। ਅਤੇ ਉਹਦੇ ਅਸੀਂ ਜਵਾਬ ਵੀਰੇ, ਜਿਹੜਾ ਬੰਦਾ ਸੱਚਾ ਹੁੰਦਾ ਨਾ, ਸੱਚਾ ਉਹ ਕਦੇ ਪਿੱਛੇ ਨਹੀਂ ਰਹਿੰਦਾ ਹੁੰਦਾ। ਅਤੇ ਡਾਕਟਰ ਜੇ ਸੱਚਾ ਸੀ ਤਾਂ ਮੂਹਰੇ ਆਉਂਦਾ ਖਬਰ, ਪਿੱਛੇ ਕਦੋਂ ਲੋਕ ਕੇ ਬੈਠਾ। ਜੇ ਸੱਚਾ ਸੀ ਤਾਂ ਸਾਹਮਣੇ ਆ ਕੇ ਦੱਸਦਾ ਵੀ ਸੰਦੀਪ ਆ ਬਈ ਮੇਰੇ ਕੋਲ ਸਬੂਤ ਆ ਵੀਰੇ, ਤੂੰ ਇੰਨੇ ਪੈਸੇ ਉਹਨਾਂ ਦੇ ਖਾਧੇ ਆ। ਹੁਣ ਮੰਨ ਲਓ ਵੀਰੇ ਗੱਲ ਸੁਣ, ਸ਼ੁਰੂਆਤ ਮੇਰੀ ਕੀਤੀ ਆ, ਲੋਕਾਂ ਨੇ ਮੈਨੂੰ ਦੇਣੇ ਪੈਸੇ, ਸ਼ੁਰੂਆਤ ਮੈਂ ਕੀਤੀ ਸੀ ਨੂਰ ਦੇ ਨਾਲ। ਲੋਕ ਮੈਨੂੰ, ਮੈਂ ਪਹਿਲਾਂ ਵੀ ਟਿਕਟੋਕ ਬਣਾਉਂਦਾ ਰਿਹਾ, ਲੋਕ ਜਿਹੜੇ ਮੇਰੀਆਂ ਵੀਡੀਓ ਵੇਖਦੇ ਰਹੇ ਆ ਸਾਰਿਆਂ ਨੂੰ ਪਤਾ ਮੇਰੀਆਂ ਵੀਡੀਓ ਨੂਰ ਤੋਂ ਬਿਨਾਂ ਵੀ ਪਹਿਲਾਂ ਵੀ ਬਹੁਤ ਚੱਲਦੀਆਂ ਰਹੀਆਂ। ਮੇਰਾ ਇੰਸਟਾਗ੍ਰਾਮ ਅਕਾਊਂਟ 'ਤੇ ਜਾਇਓ, ਥੱਲੇ ਮੇਰੀਆਂ ਵੀਡੀਓ ਚੈੱਕ ਕਰਿਓ ਜਾ ਕੇ, ਉੱਥੇ ਜਾ ਕੇ ਮੇਰੀਆਂ ਲੋਕ ਮੇਰੇ ਨਾਲ ਪਹਿਲਾਂ ਵੀ ਫੋਟੋਆਂ ਖਿਚਵਾਉਂਦੇ ਰਹੇ, ਠੀਕ ਹੈ ਨਾ। ਇਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ, ਜਿਹੜੇ ਜਿਨ੍ਹਾਂ ਦੇ ਦਿਲ ਦੇ ਵਿੱਚ ਵਹਿਮ ਆ ਨਾ ਵੀ ਖਾਣੇ ਨੂਰ ਦੇ ਕਰਕੇ ਫੇਮਸ ਹੋ ਗਿਆ, ਐਂ ਕਰਕੇ ਹੋ ਗਿਆ, ਜਿਉਂ ਹੋ ਗਿਆ, ਉਹਨਾਂ ਦਾ ਵਹਿਮ ਦੂਰ ਹੋ ਜਾਏਗਾ। ਮੇਰੀ ਥੱਲੇ ਜਾ ਕੇ ID ਚੈੱਕ ਕਰਿਓ ਪਹਿਲਾਂ ਇੱਕ ਵਾਰੀ। ਅਤੇ ਵੀ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਪਹਿਲਾਂ ਹੀ ਬਥੇਰੇ ਲੋਕ ਜਾਣਦੇ ਸੀ, ਠੀਕ ਹੈ ਨਾ। ਵੀਰੇ ਦੁਕਾਨ ਤਾਂ ਦੱਸ ਮੈਂ ਕਿੱਦਾਂ ਛੱਡੂ, ਦੁਕਾਨ ਦਾ ਮੇਰਾ ਰੋਜ਼ੀ ਰੋਟੀ ਹੈ, ਦੁਕਾਨ ਹੋਣੀ, ਦੁਕਾਨ ਤੋਂ ਨਾ ਮੇਰੇ ਉਹਦੇ ਬਾਰੇ ਨਾ ਕੋਈ ਮਾੜਾ ਚੰਗਾ ਬੋਲੇ, ਠੀਕ ਹੈ ਨਾ। ਉਹ ਆਪਦਾ ਮੇਰਾ ਧੰਦਾ, ਮੈਂ ਉਹ ਕਰਦਾ ਹੀ ਰਹੂੰਗਾ, ਠੀਕ ਹੈ ਨਾ। ਫਿਰ ਆ ਲੰਡੀ ਬੁੱਚੀ ਭੌਂਕੀ ਜਾਂਦੀ ਹੈ, ਨਾ ਕੋਈ ਗੱਲ ਨਾ ਕੋਈ ਬਾਤ, ਵੀ ਕਤੀੜੋ ਪਤਾ ਤਾਂ ਕਰ ਲਓ ਪਹਿਲਾਂ ਗੱਲ ਕੀ ਹੈ। ਆਖੇ ਮਾਤਾ ਨੂੰ ਆਖੇ ਤੂੰ ਲੇਜ਼ ਖਵਾਇਆ ਹੈ ਨਾ, ਲੇਜ਼ ਆਗੇ ਮਾਤਾ ਨੇ, ਮਾਤਾ ਦੇ ਆਖੇ ਦੰਦ ਹੀ ਆ ਜੀ, ਵੀ ਟੁੱਟ ਲਓ ਪਹਿਲਾਂ, ਤੁਸੀਂ ਜਾ ਕੇ ਪਹਿਲਾਂ ਵੇਖ ਤਾਂ ਲਓ ਵੀ ਦੰਦ ਤਾਂ ਹੈਗੇ ਆ ਵੀ ਕਿ ਨਹੀਂ, ਭੌਂਕੀ ਜਾਣੀਆਂ ਕਤੀੜੋ। ਠੀਕ ਹੈ ਨਾ, ਕਤੀੜੋ ਪਹਿਲਾਂ ਜਾ ਕੇ ਪਤਾ ਕਰਿਆ ਕਰੋ ਵੀ ਉਹਦੇ ਦੰਦ ਹੈਗੇ ਕਿ ਨਹੀਂ ਹੈਗੇ ਭੌਂਕਣ ਵਾਲੀ। ਉਹ ਇਹ ਤੁਸੀਂ ਫੇਸਬੁੱਕ ਹੀ ਭੌਂਕਣ ਵਾਲੇ ਆ, ਕਿਸੇ ਦੇ ਸਾਹਮਣੇ ਆ ਕੇ ਗੱਲ ਕਰੋ। ਨੰਬਰ ਮੇਰਾ 8198439295 ਆਹ ਨੰਬਰ ਆ ਮੇਰਾ, ਮੇਰਾ ਪਿੰਡ ਹੈਗਾ ਪਿੰਡਰ ਕਲਾਂ ਮੋਗੇ ਜ਼ਿਲ੍ਹੇ 'ਚ, ਇੱਥੇ ਸਾਹਮਣੇ ਆ ਕੇ ਗੱਲ ਕਰੋ। ਫੇਸਬੁੱਕ 'ਤੇ ਤਾਂ ਜਣਾ ਖਣਾ ਘਰੇ ਤਾਂ ਬਿੱਲੀ ਵੀ ਸ਼ੇਰ ਹੁੰਦੀ ਹੈ, ਕਤੀੜੋ। ਬਾਕੀ ਭਰਾਵੋ ਵੀਰੇ ਜਿਹੜੇ ਵੀਰ ਸਪੋਰਟ ਕਰਦੇ ਹੈ ਨਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਅਤੇ ਬਾਕੀ ਜਿਹੜੀ ਗੱਲ ਸੇਵਾ ਪਿੰਡ ਲੈਵਲ 'ਤੇ ਵੀਰੇ, ਅਸੀਂ ਜਿੰਨੇ ਵੀ ਗਰੀਬ ਘਰ ਆ ਸਾਡੇ ਪਿੰਡ ਦੇ, ਠੀਕ ਹੈ ਨਾ, ਅਸੀਂ ਜਿੰਨੇ ਜਿੰਨਾ ਸਾਡੇ ਦਮ ਹੋਊਗਾ ਅਤੇ ਉਹ ਅਸੀਂ ਕਰਦੇ ਰਹਾਂਗੇ, ਹਿਸਾਬ ਕਿਤਾਬ ਉਹਨਾਂ ਨੂੰ ਹੀ ਦਿੰਦੇ ਰਹਾਂਗੇ ਜਿਹੜੇ ਪਰਿਵਾਰ ਸਾਨੂੰ ਹੈਲਪ ਲਈ ਪੈਸੇ ਭੇਜਣਗੇ। ਤੁਹਾਡਾ ਠੇਕਾ ਨਹੀਂ ਲਿਆ ਕਿਸੇ ਦਾ, ਹਿਸਾਬ ਕਿਤਾਬ ਤੁਹਾਨੂੰ ਦਈਏ, ਤੁਸੀਂ ਰੁਪਈਏ ਦਿੱਤੇ ਸਾਡੇ ਤੋਂ ਹਿਸਾਬ ਲਓ। ਲੱਗ ਜਾਣੇ ਭੌਂਕਣ ਤੁਸੀਂ ਹਰੇਕ ਬਾਰੇ। ਗੋਲਡੀ ਗੋਲਡੀ ਕਹਿੰਦਾ ਮੈਂ ਹਿਸਾਬ ਦੇਣ ਨੂੰ ਤਿਆਰ ਹਾਂ, ਫਿਰ ਜਾਂਦੇ ਕਿਉਂ ਨਹੀਂ ਇਹਦੇ ਕੋਲ, ਨਾਲੇ ਤਾਂ ਡਰਦੇ ਆ ਉੱਥੋਂ, ਸਾਹਮਣੇ ਵੀ ਨਹੀਂ ਜਾਂਦੇ ਅਗਲੇ ਦੇ। ਬਾਕੀ ਵੀਰੇ ਲੋਕਾਂ ਨੇ ਤਾਂ ਨਾ, ਮੈਂ ਆਹ ਗੱਲ ਠੋਕ ਕੇ ਕਹਿ ਦੇਣੀ ਚਾਹੁੰਦਾ, ਆਹ ਮੇਰੀ ਗੱਲ ਨੋਟ ਕਰ ਲਿਓ ਵੀਰੇ, ਸਾਡੇ ਲੋਕਾਂ ਨੇ ਤਾਂ ਗੁਰਬਾਣੀ ਨੂੰ ਨਹੀਂ ਛੱਡਿਆ, ਅਸੀਂ ਤਾਂ ਚੀਜ਼ ਹੀ ਕਹੋ ਨਹੀਂ ਭਰਾਵਾ, ਸਾਡੇ ਲੋਕਾਂ ਨੇ ਤਾਂ ਗੁਰਬਾਣੀ ਨੂੰ ਨਹੀਂ ਛੱਡਿਆ। ਮੈਂ ਤੁਸੀਂ ਗੱਲ ਨੋਟ ਕਰ ਲਿਓ ਵੀਰੇ, ਯੂਟਿਊਬ 'ਤੇ ਜਾ ਵੜਿਓ ਹੁਣੇ ਹੁਣੇ, ਜਿਹੜੇ ਵੀਰ ਫੋਨ ਚਲਾਉਂਦੇ ਆ ਯੂਟਿਊਬ 'ਤੇ ਜਾਣ, ਗੁਰਬਾਣੀ ਸਰਚ ਕਰਨ ਯੂਟਿਊਬ 'ਤੇ, ਯੂਟਿਊਬ 'ਤੇ ਗੁਰਬਾਣੀ ਸਰਚ ਕਰਕੇ ਉਹਦੇ 'ਤੇ ਵੇਖ ਲਓ, ਗੁਰਬਾਣੀ 'ਤੇ ਵੀ ਡਿਸਲਾਈਕ ਕੀਤੇ ਪਏ ਆਉਂਦੇ ਭਰਾਵਾ, ਅਸੀਂ ਤਾਂ ਚੀਜ਼ ਕਹੋ ਨਹੀਂ, ਠੀਕ ਹੈ ਨਾ, ਅਸੀਂ ਤਾਂ ਚੀਜ਼ ਹੀ ਕੁਛ ਨਹੀਂ ਭਰਾਵਾ, ਲੋਕਾਂ ਨੇ ਤਾਂ ਗੁਰਬਾਣੀ ਨੂੰ ਨਹੀਂ ਬਖਸ਼ਿਆ ਸਾਡੀ ਨੂੰ। ਬਾਕੀ ਆ ਜਿਹੜੀਆਂ ਕਤੀੜਾਂ ਭੌਂਕਦੀਆਂ ਕਿਸੇ ਪਿੱਛੇ ਲੱਗ ਕੇ, ਪਹਿਲਾਂ ਮੈਂ ਤਾਂ ਵੀਰੇ ਇਹੀ ਕਤੀੜਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਭਰਾਵੋ, ਪਹਿਲਾਂ ਜਾ ਕੇ ਅਗਲੇ ਦਾ ਸੱਚ ਜਾਣੋ ਵੀ ਕਿਹਨੇ ਕਿੰਨੇ ਰੁਪਈਏ ਖਾਧੇ ਆ। ਜੇ ਅਸੀਂ ਭਰਾਵਾ ਝੂਠੇ ਪੈਂਦੇ ਹਾਂ ਤਾਂ ਸਾਨੂੰ ਦੱਸੋ ਭਰਾਵਾ, ਹੀ ਦੇਣਦਾਰ ਆ। ਬਾਕੀ ਭਰਾਵਾ ਅਸੀਂ ਤਾਂ ਜਿੰਨੇ ਵੀ ਪਿੰਡ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਦਾ ਕੋਈ ਲੋੜਵੰਦ ਪਰਿਵਾਰ ਆ ਉਹਦੀ ਅਸੀਂ ਵੀਡੀਓ ਕਰਕੇ ਆਪਦਾ ਸਾਰਾ, ਅਸੀਂ ਜਿੰਨੀ ਉਹਦੀ ਹੈਲਪ ਹੋਊਗੀ ਅਸੀਂ ਕਰਵਾਵਾਂਗੇ, ਜਿੰਨੇ ਜੋਗੇ ਜਿੰਨਾ ਸਾਡੇ 'ਚ ਦਮ ਹੋਊਗਾ, ਠੀਕ ਹੈ ਨਾ। ਹੋਰਾਂ ਦਾ ਬਾਈ ਅਸੀਂ ਅੱਜ ਤੋਂ ਬਾਅਦ ਕਰਤਾ,
ਅੱਜ ਤੋਂ ਬਾਅਦ ਕਿਸੇ ਦਾ ਅਸੀਂ ਬਾਹਰਲੇ ਪਿੰਡ ਦੇ ਵਿੱਚ ਕਿਤੇ ਨਹੀਂ ਜਾਣਾ, ਅਸੀਂ ਪਿੰਡ ਲੈਵਲ ਦੇ ਆਪਣੇ ਪਿੰਡ ਦੇ ਵਿੱਚ ਜਿੰਨੇ ਹੈਗੇ ਅਸੀਂ ਕਰਾਂਗੇ, ਉਹਦੀਆਂ ਅਸੀਂ ਵੀਡੀਓ ਵੀ ਪਾਵਾਂਗੇ, ਠੀਕ ਹੈ ਨਾ। ਅਤੇ ਜਿਹੜੇ ਆ ਬੈਠੇ ਵੱਡੇ ਵੱਡੇ ਚੈਲੇਂਜ ਕਰਦੇ ਆ ਨਾ ਵੀ ਗੋਲਡ ਹੀ ਉਹਨਾਂ ਨੂੰ ਸਾਈਡ 'ਤੇ ਕਰਕੇ ਸ਼ਾਇਦ ਅਸੀਂ ਮੂਹਰੇ ਆ ਜਾਵਾਂਗੇ, ਇਹ ਭੁਲੇਖਾ ਕੱਢ ਦਿਓ। ਇਹ ਮਿਹਨਤ ਕਰਕੇ ਵੀਰੇ ਬੰਦਾ ਮੂਹਰੇ ਆਉਂਦਾ, ਐਵੇਂ ਨੇ ਅਤੇ ਲੱਲੀ ਛੱਲੀ ਮੂਹਰੇ ਨਹੀਂ ਆਉਂਦੀ। ਹੈਮ ਦਮ ਨਾਲ ਮੂਹਰੇ ਆਉਣਾ ਸਿੱਖੋ, ਆਪਦੇ ਹੈਕ 'ਚ ਦਮ ਰੱਖੋ ਜੇ ਫੇਮਸ ਨੇ, ਕਿਸੇ ਨੂੰ ਮੰਦਾ ਚੰਗਾ ਬੋਲ ਕੇ ਕੀ ਆਜੂ ਫਾਇਦਾ ਬੋਲ ਕੇ ਮੂਹਰੇ ਆਉਣ ਦਾ। ਤੂੰ ਉਹਦਾ ਫੋਨ ਨਹੀਂ ਚੱਕਿਆ, ਤੂੰ ਉਹਦਾ ਫੋਨ ਨਹੀਂ ਚੱਕਿਆ, ਮੈਂ ਕਿਉਂ ਚੱਕਿਆ ਫੋਨ ਕਿਸੇ ਦਾ। ਮੇਰੀ ਮੇਰੇ ਸਾਹਮਣੇ ਉਹਨਾਂ ਦੀ ਕੀ ਔਕਾਤ, ਮੇਰੇ ਤਾਂ ਜੁੱਤੀ ਵਰਗੇ ਵੀ ਨਹੀਂ ਗੇ ਉਹ। ਫੋਨ ਚੱਕੇ ਇਹਨਾਂ ਦੇ ਵੱਡੇ ਜੱਜ ਲੱਗੇ ਤੁਸੀਂ, ਤੁਹਾਡਾ ਤੁਹਾਡਾ ਫੋਨ ਚੱਕੀ ਹੈ ਜੀ। ਫੋਨ ਚੱਕ ਲਾ ਕੇ ਇਹਨਾਂ ਦਾ ਫੋਨ ਚੱਕ, ਫੋਨ ਚੱਕ ਕਿਉਂ ਕਾਹਦੇ ਵਾਸਤੇ ਫੋਨ ਚੱਕ ਗਏ ਤੁਹਾਡਾ? ਜਿਨ੍ਹਾਂ ਨੇ ਪੈਸੇ ਸਾਨੂੰ ਦਿੱਤੇ ਅਗਲੇ ਦੇ, ਇਹਨੂੰ ਦਿੱਤੇ ਅਗਲਾ ਹਿਸਾਬ ਕਿਤਾਬ ਅਗਲੇ ਨੂੰ ਦਿੱਤਾ। ਫੋਨ ਚੱਕ ਤੁਹਾਡਾ, ਤੁਸੀਂ ਜੱਜ ਲੱਗੇ ਹਿਸਾਬ ਲੈਣ ਵਾਲੇ? ਫਿਰ ਅਗਲਾ ਹਿਸਾਬ ਦਿੰਦਾ, ਫਿਰ ਹਿੰਮਤ ਵੀ ਨਹੀਂ ਤੁਹਾਡੇ 'ਚ ਪੈਂਦੀ। ਫੇਸਬੁੱਕ ਹੀ ਉਹ ਵਿਦਾਨੋ ਵਿਦਵਾਨੋ, ਜੇ ਅਗਲਾ ਹਿਸਾਬ ਦਿੰਦਾ ਤਾਂ ਹਿਸਾਬ ਲਓ ਵੀ ਅਗਲਾ ਤੇ ਜਾ ਕੇ। ਫਿਰ ਤੁਹਾਡੀ ਹਿੰਮਤ ਵੀ ਨਹੀਂ ਪੈਂਦੀ। ਬਾਕੀ ਵੀਰੇ ਵੇਖ ਲਓ, ਹੈ ਨਾ, ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਮੈਨੂੰ ਸਾਨੂੰ ਇੱਕ ਬੰਦਾ ਕਹਿੰਦਾ ਕਿ ਝੁੱਡੂ, ਸਾਨੂੰ ਝੁੱਡੂ ਹੀ ਦੱਸਦਾ ਬੰਦਾ, ਅਤੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨੂੰ ਗਲਤ ਬੋਲੀਏ। ਅਤੇ ਉਹ ਬੰਦਾ ਕਹਿੰਦਾ ਕਿ ਝੁੱਡੂ ਜਿਹੜੇ ਇਹ ਵੀ ਉਹਨਾਂ ਨਾਲ ਰਲ ਗਏ। ਵੀਰੇ ਮੈਂ ਕੋਈ ਗੱਲ ਕਹਿਣੀ ਆ, ਝੁੱਡੂ ਬਣ ਕੇ ਹੀ ਅਸੀਂ ਨੂਰ ਦਾ ਘਰ ਬਣਾਇਆ, ਝੁੱਡੂ ਬਣ ਕੇ ਹੀ ਅਸੀਂ, ਸਾਡੇ ਪਿੰਡ ਦੀ ਕੁੜੀ ਸੀ ਗਰੀਬ ਘਰ ਦੀ, ਗੋਲਡੀ ਹੋਣਾ ਵੀਰਾਂ ਨੇ ਉਹਨਾਂ ਦਾ ਵਿਆਹ ਕੀ, ਉਹਦਾ ਵਿਆਹ ਕੀਤਾ, ਸਮਾਨ ਦਿੱਤਾ, ਬਣਦੀ ਜਿੰਨੀ 20-22 ਹਜ਼ਾਰ ਰੁਪਈਆ ਸਹਾਇਤਾ ਵੀ ਕਰਕੇ ਗਏ, 2.5-3 ਲੱਖ ਦਾ ਸਮਾਨ ਵੀ ਦਿੱਤਾ। ਝੁੱਡੂ ਬਣ ਕੇ ਹੀ ਉਹ ਵਿਚਾਰੀ ਗਰੀਬ ਪਰਿਵਾਰ ਦੀ ਕੁੜੀ ਦਾ ਅਸੀਂ ਵਿਆਹ ਕੀਤਾ, ਠੀਕ ਹੈ। ਝੁੱਡੂ ਬਣ ਕੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਲੋੜਵੰਦ ਪਰਿਵਾਰ ਹੋਣਗੇ ਸਾਡੇ ਪਿੰਡ ਦੇ, ਅਸੀਂ ਉਹਨਾਂ ਦੀ ਝੁੱਡੂ ਬਣ ਕੇ ਹੀ ਮਦਦ ਕਰਾਂਗੇ। ਝੁੱਡੂ ਬਣ ਕੇ ਅਸੀਂ ਉਹ ਮੌਜਗੜ੍ਹ ਵਾਲੀ ਮਾਤਾ ਦਾ ਜਿਹੜਾ ਘਰ ਬਣਾਇਆ, ਠੀਕ ਹੈ ਨਾ, ਝੁੱਡੂ ਬਣ ਕੇ, ਅਤੇ ਅੱਗੇ ਤੋਂ ਵੀ ਅਸੀਂ ਝੁੱਡੂ ਬਣ ਕੇ ਰਹਾਂਗੇ ਵੀਰੇ। ਤੁਸੀਂ ਜੱਜ ਲੱਗੇ ਆ, ਵੀਰੇ ਹੈ ਨਾ, ਗੁੱਸਾ ਨਹੀਂ ਯਾਰ ਬਾਈ, ਤੇਰਾ ਨਾਂ ਕੀ? ਹਰਪਾਲ। ਵੀਰੇ ਗੁੱਸਾ ਨਹੀਂ ਯਾਰ, ਬਿਨਾਂ ਗੱਲ ਤੋਂ, ਹੈ ਨਾ, ਬਿਨਾਂ ਕੋਈ ਸਬੂਤ, ਐਵੇਂ ਕਿਸੇ ਨੂੰ ਖਿੱਚੀ ਫਿਰਨਾ ਵਿੱਚ ਬਿਨਾਂ ਗੱਲ ਤੋਂ। ਵੀ ਕਤੀੜੋ ਪਹਿਲਾਂ ਅਗਲੇ ਦਾ ਪੂਰਾ ਪਤਾ ਕਰੋ, ਫੇਮਸ ਹੋਣ ਦਾ ਇੰਨਾ ਸ਼ੌਂਕ ਆ ਭਰਾਵਾ, ਨੀਟੂ ਛੱਟਣਾ ਵਾਲੇ ਅਰਗੇ ਤੋਂ ਸਲਾਹ ਲਵੋ, ਠੀਕ ਹੈ ਨਾ, ਉਹਨਾਂ ਤੋਂ ਸਲਾਹ ਲਵੋ, ਉਹ ਤੁਹਾਨੂੰ ਇੱਕ ਅੱਧਾ ਗਾਣਾ ਦੇ ਦੇਣਗੇ, ਉਹਨਾਂ ਦਾ ਤੁਸੀਂ ਗਾਣਾ ਲੈ ਕੇ ਫੇਮਸ ਹੋ ਜਾਓ। ਜੇ ਤੁਹਾਨੂੰ ਫੇਮਸ ਹੋਣ ਦਾ ਐਡਾ ਸ਼ੌਂਕ ਆ, ਕਿਸੇ ਨੂੰ ਮੰਦਾ ਚੰਗਾ ਬੋਲ ਕੇ ਫੇਮਸ ਨਹੀਂ ਹੋ, ਫਿਰ ਉਹ ਵੇਖ ਲਿਆ ਬੰਦੇ ਕਹਿੰਦੇ ਆ ਵੀ ਸ਼ਾਇਦ ਅਸੀਂ ਮਨਦੀਪ ਨੂੰ, ਗੋਲਡੀ ਉਹਨਾਂ ਨੂੰ ਪਾਸੇ ਕਰਕੇ, ਪਨੀਤ ਉਹਨਾਂ ਨੂੰ ਪਾਸੇ ਕਰਕੇ, ਅਤੇ ਅਸੀਂ ਮੂਹਰੇ ਆ ਜਾਵਾਂਗੇ। ਵੀਰੇ ਇੱਦਾਂ ਮੂਹਰੇ ਨਹੀਂ ਆ ਜਾਣਾ, ਮਿਹਨਤ ਨਾਲ ਮੂਹਰੇ ਆਉਂਦੇ ਅਗਲੇ ਨੇ, ਮਿਹਨਤ ਕੀਤੀ ਅਗਲੇ ਨੇ, ਕਿੰਨੇ ਸਾਲ ਹੋ ਗਏ ਬੰਦੇ ਨੂੰ, ਕਿਸੇ ਗੱਲ ਤੋਂ ਹੀ ਉਹਦੇ ਮਗਰ ਲੋਕ ਸੀਗੇ, ਠੀਕ ਹੈ ਨਾ। ਅਤੇ ਇਹ ਭੁੱਲ ਜਾ ਵੀ ਕਿਸੇ ਨੂੰ ਮੰਦਾ ਚੰਗਾ ਬੋਲ ਕੇ, ਵੀ ਸ਼ਾਇਦ ਅੱਜ 4 ਕਮੈਂਟ ਸਾਡੇ ਹੱਕ 'ਚ ਆ ਗਏ ਅਤੇ ਅਸੀਂ ਖਣੀ ਅਸੀਂ ਆਪਦੀ ਸਮਾਜ ਸੇਵਾ ਸ਼ੁਰੂ ਕਰ ਲਾਂਗੇ ਗੋਲਡੀ ਉਹਨਾਂ ਨੂੰ ਪਾਸੇ ਕਰਕੇ, ਇਹ ਭੁੱਲ ਜਾਓ ਵੀਰੇ, ਠੀਕ ਹੈ ਨਾ। ਬਾਕੀ ਵੀਰੇ ਮੇਰੀ ਇਹ ਗੋਲਡੀ ਵੀਰੇ ਨੂੰ ਸਿੱਧੀ ਅਪੀਲ ਆ, ਮੇਰੀ ਵੀਡੀਓ ਗੋਲਡੀ ਵੀਰ ਕੋਲ ਜਾਵੇ, ਠੀਕ ਹੈ ਨਾ, ਜਿੰਨੇ ਵੀਰ ਗੋਲਡੀ ਵੀਰੇ ਕੋਲ ਮੇਰੀ ਵੀਡੀਓ ਪਹੁੰਚਾਉਣ। ਵੀਰੇ ਗੋਲਡੀ ਮੈਂ ਤੈਨੂੰ ਇਹੀ ਗੱਲ ਕਹਿੰਦਾ ਵੀਰੇ, ਜਿਹੜਾ ਵੀ ਤੇਰੇ ਕੋਲ ਹੈ ਨਾ ਇਹਨਾਂ ਦਾ ਹਿਸਾਬ ਕਿਤਾਬ ਪਿਆ, ਤੂੰ ਇਹਨਾਂ ਦੇ ਸਾਹਮਣੇ ਰੱਖ ਦੇ, ਠੀਕ ਹੈ ਨਾ, ਅਤੇ ਆਪਦਾ ਚੁੱਪ ਕਰਕੇ ਕਿਸੇ ਦੇ ਲੱਲੀ ਛੱਲੀ ਦੇ ਪਿੱਛੇ ਲੱਗ ਕੇ ਆਪਦਾ ਜਿਹੜਾ ਤੂੰ ਸੇਵਾ ਕਰ ਰਿਹਾ ਇਹ ਕੰਮ ਆਪਦਾ ਬੰਦ ਨਾ ਕਰੀ, ਠੀਕ ਹੈ ਨਾ। ਜੇ ਤੂੰ ਆਪਦਾ ਪਿੱਛੇ ਹਟ ਗਿਆ, ਠੀਕ ਹੈ ਨਾ, ਅਤੇ ਵੀਰੇ ਲੋਕਾਂ ਨੇ ਤੈਨੂੰ ਜਿਉਣ ਨਹੀਂ ਦੇਣਾ, ਅਤੇ ਆਪਦਾ ਜੇ ਤੇਰੇ ਕੋਲ ਤੂੰ ਸੱਚਾ ਵਾ ਨਾ, ਅਤੇ ਵੀਰ ਬਣ ਕੇ ਮੇਰੇ ਲੱਗਾ ਰਹਿ, ਅਤੇ ਕਿਸੇ ਦੀ ਪਰਵਾਹ ਨਾ ਕਰੀ, ਠੀਕ ਹੈ ਨਾ, ਅਸੀਂ ਤੇਰੇ ਨਾਲ ਆ, ਅਤੇ ਆਪਦਾ ਪਰਮਾਤਮਾ ਦੀ ਕਿਰਪਾ ਤੇਰੇ ਸਿਰ, ਬਾਬੇ ਦਾ ਹੱਥ ਤੇਰੇ ਸਿਰ 'ਤੇ ਆ, ਅਤੇ ਆਪਦੀ ਸੇਵਾ ਕਰੀ ਚੱਲ।
ਬਸ ਇਹੀ ਵੀਰੇ ਕਹਿਣਾ ਸੀਗਾ ਭਰਾਵੋ, ਮੈਂ ਤਾਂ ਯਾਰ ਲਾਈਵ ਹੋ ਗਿਆ ਬਾਈ, ਰਾਜ਼ੀ ਨਹੀਂ ਸੀਗਾ ਕਿਉਂਕਿ ਜਿਹੜੇ ਬਈ ਸੱਚਾ ਬੰਦਾ ਹੁੰਦਾ ਨਾ ਕਿਸੇ, ਉਹ ਕਦੇ ਵੀ ਕਿਸੇ ਲਾਈਵ ਹੋ ਕੇ ਆਦਾ ਨਹੀਂ ਦੱਸਦਾ ਹੁੰਦਾ। ਜਿਨ੍ਹਾਂ ਦੀ ਅਸੀਂ ਬਈ ਸੇਵਾ ਕੀਤੀ ਹੈ, ਸਾਡੇ ਕੋਲ ਕਿਸੇ ਦੇ ਰੁਪਈਏ ਆਏ, ਉਹਦਾ ਸੱਲ ਇਕੱਲਾ ਇਕੱਲਾ ਹਿਸਾਬ ਸਾਡੀ ਆਈਡੀ 'ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ ਨਾ। ਲਿਖਿਆ ਪਿਆ ਹਾਲਦੀ ਕੜੀ ਜਿਹੜੀ ਮੇਰੇ ਹੱਥੋਂ ਜਿਹੜੀ ਪਰਿਵਾਰ ਦੀ ਉਹ ਮਦਦ ਹੋਈ ਸੀ, ਆਈ ਸੀ ਮੇਰੇ ਕੋਲ, ਉਹ ਪਰਿਵਾਰ ਦੀ ਜਿੰਨੀ ਮਦਦ ਆਈ ਹੈ ਮੇਰੇ ਕੋਲ, ਉਹ ਆਪਣੀ ਆਈਡੀ 'ਤੇ ਸ਼ੇਅਰ ਕੀਤੀ ਹੋਈ ਹੈ। ਉਸ ਤੋਂ ਬਿਨਾਂ ਜੇ ਮੈਨੂੰ ਕਿਸੇ ਵੀਰ ਨੇ ਹੈਲਪ ਭੇਜੀ ਹੋਵੇ ਉਹਨਾਂ ਦੇ ਪਰਿਵਾਰ ਲਈ, ਮੈਂ ਨਾ ਦਿੱਤੀ ਹੋਵੇ ਤਾਂ ਤੁਸੀਂ ਮੇਰੇ ਨਾਲ ਜਿੱਦਾਂ ਕਹੋਗੇ ਆਪਾਂ ਉੱਦਾਂ ਕਰ ਲਾਂਗੇ। ਬਾਕੀ ਜ਼ਿਆਦਾ ਵੀਰ ਕਹਿ ਰਹੇ ਆ ਵੀ ਤੁਸੀਂ ਉਹ ਆਪਦੇ ਪਿੰਡ ਵਾਲੀ ਕੁੜੀ ਦੀ ਜਿਹੜੀ ਵੀਡੀਓ ਪਾਈ ਸੀਗੀ ਵੀ ਉਹਦਾ ਘਰ ਬਣਾ ਕੇ ਦੇਵਾਂਗੇ, ਵੀ ਤੁਸੀਂ ਉਹਦਾ ਘਰ ਨਹੀਂ ਬਣਾ ਕੇ ਦਿੱਤਾ। ਵੀਰੇ ਵੇਖੋ ਹੈ ਨਾ ਵੀ ਆਪਣਾ ਉਹਦੇ ਵਿੱਚ ਕੋਈ ਮਸਲਾ ਨਹੀਂ। ਮਨਦੀਪ ਵੀਰ ਸਾਡੇ ਕੋਲ ਆਇਆ, ਉਹਨੇ ਕਿਹਾ ਵੀ ਮੈਂ ਇਹਨਾਂ ਦਾ ਘਰ ਬਣਵਾ ਕੇ ਦਊਂਗਾ। ਸਾਨੂੰ ਨਹੀਂ ਪਤਾ ਉਹਦੇ ਕੋਲ ਉਹਨਾਂ ਦੀ ਡੋਨੇਸ਼ਨ ਆਈ ਆ ਨਹੀਂ ਆਈ। ਜੇ ਉਹਦੇ ਵਿੱਚ ਮੈਂ ਆਪਦੇ ਬਾਰੇ ਕਿਹਾ ਹੋਵੇ ਵੀ ਉਹਨਾਂ ਨੇ ਡੋਨੇਸ਼ਨ ਜੇ ਕਿਸੇ ਨੇ ਭੇਜਣੀ ਤਾਂ ਮੈਨੂੰ ਭੇਜ ਦਿਉ। ਉਹਦੇ ਵਿੱਚ ਮੈਂ ਇਹੀ ਗੱਲ ਕਹੀ ਸੀ ਵੀਡੀਓ ਦੇ ਵਿੱਚ ਵੀ ਮਨਦੀਪ ਹੁਣੀ ਵੀਰ ਹੁਣੀ ਕਹਿੰਦੇ ਆ ਵੀ ਅਸੀਂ ਇਹ ਭੈਣ ਦਾ ਘਰ ਬਣਾ ਕੇ ਦੇਵਾਂਗੇ ਅਤੇ ਇਹ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀ ਇੱਕ ਵੀ ਇਹ ਭੈਣ ਦਾ ਘਰ ਬਣਾ ਸਕਣ। ਤੁਸੀਂ ਜਾ ਕੇ ਉਹ ਵੀਡੀਓ ਚੈੱਕ ਕਰ ਲਿਓ। ਅਤੇ ਉਹਦੇ ਵਿੱਚ ਹੈ ਨਾ ਸਾਡਾ ਕੋਈ ਲੈਣਾ ਦੇਣਾ ਨਹੀਂ ਮਨਦੀਪ ਨੂੰ, ਉਹਦੀ ਡੋਨੇਸ਼ਨ ਆਈ ਆ ਨਹੀਂ ਆਈ ਸਾਨੂੰ ਉਹਦੇ ਨਾਲ ਵੀਰੇ ਕੋਈ ਲੈਣਾ ਦੇਣਾ ਨਹੀਂਗਾ। ਉਹ ਤੁਸੀਂ ਉਹ ਤੋਂ ਅਗਲੇ ਦਾ ਨੰਬਰ ਲੈ ਕੇ ਉਹਨੂੰ ਪਤਾ ਕਰ ਸਕਦੇ ਵੀਰੇ, ਤੇਰੇ ਕੋਲ ਉਹਨਾਂ ਦੀ ਡੋਨੇਸ਼ਨ ਆਈ ਸੀ ਤੂੰ ਉਹਦੀ ਵੀਡੀਓ ਪਾਈ ਆ ਅਤੇ ਉਹ ਤੂੰ ਆਪਦਾ ਹਿਸਾਬ ਕਿਤਾਬ ਦੇ ਵੀ ਤੂੰ ਉਹਦਾ ਘਰ ਕਿਉਂ ਨਹੀਂ ਬਣਾ ਕੇ ਦਿੱਤਾ, ਠੀਕ ਹੈ ਨਾ। ਠੀਕ ਹੈ ਨਾ, ਹਾਲੇ ਤੱਕ ਵੀਰੇ ਅਸੀਂ ਜਿੰਨੀ ਮੇਰੀ ਪਹਿਲੀ ਮੇਰੇ ਹੱਥੋਂ ਜਿਹੜੀ ਸੇਵਾ ਹੋਈ ਆ ਉਹ ਮਾਤਾ ਮੌਜਗੜ ਵਾਲੀ ਮਾਤਾ ਦੀ ਹੋਈ ਸੀ, ਠੀਕ ਹੈ ਨਾ। ਹੋਰ ਉਦੋਂ ਬਗੈਰ ਮੈਂ ਨਾ ਕਿਸੇ ਪਰਿਵਾਰ ਦੀ ਵੀਰੇ ਵੀਡੀਓ ਪਾਈ ਆ, ਠੀਕ ਹੈ ਨਾ। ਨਾ ਮੈਨੂੰ ਲੋੜ ਆ ਅਤੇ ਆਪਦੇ ਪਿੰਡ ਲੈਵਲ 'ਤੇ ਅਸੀਂ ਆਪਦਾ ਸ਼ੁਰੂ ਕੀਤਾ, ਨਾ ਸਾਨੂੰ ਲੋੜ ਹੀ ਆ, ਠੀਕ ਹੈ ਨਾ। ਗੋਲਡੀ ਹੋਣਾ ਵੀਰਾਂ ਦੇ ਨਾਲ ਚਲੋ ਜਿੰਨੇ ਜੋਗੇ ਸੀਗੇ ਅਸੀਂ ਕਰਦੇ ਸੀਗੇ ਕੀਤੀ ਆ, ਅੱਗੇ ਤੋਂ ਵੀ ਜੇ ਉਹਨਾਂ ਨੂੰ ਲੋੜ ਪਊਗੀ ਤਾਂ ਅਸੀਂ ਉਹਨਾਂ ਨਾਲ ਜਾਵਾਂਗੇ, ਠੀਕ ਹੈ ਨਾ। ਬਾਕੀ ਵੀਰੇ ਆਈ ਹੈ ਨਾ ਲੰਡੀ ਬੁੱਚੀ ਭੌਂਕਦੀ ਆ, ਇਹ ਬਸ ਐਂ ਐਂ ਕਤੀੜ ਭੌਂਕਣ ਵਾਲੀ ਕੋਈ ਆ, ਕਿਸੇ ਦੇ ਸਾਹਮਣੇ ਜਾ ਕੇ ਇਹਨਾਂ 'ਚ ਦਮ ਨਹੀਂ ਹੁੰਦਾ ਵੀ ਕਿਸੇ ਨਾਲ ਗੱਲ ਕਰ ਸਕਣ, ਅਤੇ ਉੱਥੇ ਇਹਦੇ ਵਰਗੀ ਲੰਡੀ ਬੁੱਚੀ ਇਹਨਾਂ ਵਰਗੀ ਪੈਂਟ ਗਿੱਲੀ ਕਰ ਜਾਂਦੇ ਆ, ਠੀਕ ਹੈ ਨਾ। ਦਮ ਰੱਖੋ, ਜੇ ਉਹਦੇ ਹੱਕ ਲੈਣ ਜਾਣਦੇ ਤਾਂ ਅਗਲੇ ਨਾਲ ਸਿੱਧਾ ਜਾ ਕੇ ਟਾਕਰਾ ਕਰੋ ਵੀ ਦੱਸ ਬਈ ਆਹ ਤੇਰੇ ਰੁਪਈਏ ਇੰਨੇ ਆਏ ਸੀ, ਦੱਸ ਕਿੱਥੇ ਦਿੱਤੇ ਆ, ਮੇਰੇ ਅਕਾਊਂਟ ਚੈੱਕ ਕਰਾ ਲਿਓ, ਠੀਕ ਹੈ ਨਾ। ਜੇ ਕਿਸੇ ਨੂੰ ਬਾਹਲਾ ਵਹਿਮ ਆ ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਸਾਰੇ ਠੀਕ ਠਾਕ। ਵੀਰੇ ਲੰਡੀ ਬੁੱਚੀ ਮੈਂ ਉਹਨਾਂ ਨੂੰ ਨਹੀਂ ਕਿਹਾ ਜਿਹੜੇ ਮੇਰੇ ਸਪੋਰਟ ਕਰਦੇ, ਜਿਹੜੇ ਲੰਡੀ ਬੁੱਚੀ ਕਤੀੜਾਂ ਭੌਂਕਦੀਆਂ ਨਾ ਉਹਨਾਂ ਲੰਡੀ ਬੁੱਚੀ ਉਹਨਾਂ ਨੂੰ ਮੈਂ ਕਿਹਾ ਅਤੇ ਕਹਿੰਦਾ ਹੀ ਰਹੂੰਗਾ ਵੀ ਲੰਡੀਓ ਬੁੱਚੀਓ ਪਹਿਲਾਂ ਅਗਲੇ ਦਾ ਸੱਚ ਜਾਣੋ ਫਿਰ ਅਗਲੇ ਬਾਰੇ ਭੌਂਕੋ, ਠੀਕ ਹੈ ਨਾ। ਅਸੀਂ ਸਾਨੂੰ ਵੀਰੇ ਫੇਮਸ ਫੂਮ ਕੋਈ ਨਹੀਂ ਚਾਹਤਾ, ਅਸੀਂ ਆਪਦਾ ਫੇਮਸ ਹੋਏ ਵੀ ਹਾਂ ਇਹ ਵੀ ਹੈੱਕ ਥਾਪੜ ਕੇ ਕਹਿਣਾ, ਅਤੇ ਆਪਦੇ ਦਮ 'ਤੇ ਹੋਏ ਹਾਂ, ਕਿਸੇ ਨੂੰ ਮਾੜਾ ਚੰਗਾ ਬੋਲ ਕੇ ਨਹੀਂ ਹੋਏ, ਠੀਕ ਹੈ ਨਾ। ਕਿਸੇ ਨੂੰ ਮਾੜਾ ਚੰਗਾ ਬੋਲ ਕੇ ਨਹੀਂ ਅਸੀਂ ਫੇਮਸ ਹੋਏ, ਜੇ ਅੱਜ ਫੇਮਸ ਹੋਏ ਹਾਂ ਤਾਂ ਸਾਡੇ ਆਪਦੇ ਹੈੱਕ ਦੇ ਜ਼ੋਰ 'ਤੇ ਹੋਏ ਹਾਂ, ਕਿਸੇ ਨੂੰ ਮਾੜਾ ਚੰਗਾ ਬੋਲ ਕੇ ਨਹੀਂ ਹੋਏ। ਬਸ ਵੀਰੇ ਹੈ ਨਾ ਮੇਰਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਨਾ ਮੇਰੀ ਕਿਸੇ ਨਾਲ ਲੜਾਈ ਹੈ,
ਬੜਾ ਲੋਕ ਯਾਰ ਹੈ ਨਾ ਮੈਨੂੰ ਸਵੇਰ ਦੇ ਫੋਨ ਲਾ ਲਾ ਕੇ ਥੋੜ੍ਹੇ ਦਿਨਾਂ ਤੋਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬਿਨਾਂ ਗੱਲ ਤੋਂ ਵੀ ਤੂੰ ਪੈਸੇ ਖਾ ਗਿਆ ਤੂੰ ਉਹ ਕਰ ਗਿਆ ਜੂ ਇਹ ਕਰ ਗਿਆ ਅਤੇ ਮੈਂ ਵੀਰੇ ਆਪਦਾ ਆਪਦਾ ਪੱਖ ਅੱਜ ਰੱਖਿਆ ਜੇ ਉਹਦੇ ਵਿੱਚ ਤੁਹਾਨੂੰ ਕਿਤੇ ਲੱਗਦਾ ਤਾਂ ਦੱਸਿਓ ਜੇ ਮੈਂ ਕਿਸੇ ਭਰਾਵਾ ਗਰੀਬ ਪਰਿਵਾਰ ਦੇ ਪੈਸੇ ਮੈਂ ਕਿਸੇ ਦੇ ਖਾਧੇ ਆ ਅਤੇ ਮੇਰੇ ਨਾਲ ਬਹਿ ਕੇ ਇੱਥੇ ਆ ਕੇ ਦੱਸਿਓ ਵੀ ਮੈਂ ਭਰਾਵਾ ਬਈ ਆਹ ਸਬੂਤ ਆ ਮੇਰੇ ਕੋਲ ਇਹਦੇ ਤੈਨੂੰ ਇੰਨੇ ਪੈਸੇ ਆਏ ਸੀ ਤੂੰ ਅਗਲੇ ਦੇ ਪਹੁੰਚਦੇ ਨਹੀਂ ਕੀਤੇ ਆਖਿਰ ਜਿਹੜੇ ਸੱਚ ਬੋਲਦੇ ਉਹ ਲੰਡੀ ਪੁੱਛੀ ਲੰਡੀ ਉਹ ਪੁੱਛੀ ਉਹ ਫਿਰ ਸਾਹਮਣੇ ਵੀ ਲੈ ਕੇ ਉਹ ਸੱਚ ਦਿਖਾਓ ਫਿਰ ਕਰੋ ਦੱਸੋ ਫਿਰ ਅਗਲੇ ਤਾਂ ਸੱਚ ਸਾਹਮਣੇ ਵੀ ਦਿਖਾਓ ਬਈ ਆਹ ਸਬੂਤ ਆ ਮੇਰੇ ਕੋਲ ਠੀਕ ਹੈ ਨਾ ਫਿਰ ਉਨ੍ਹਾਂ ਟਾਈਮ ਅਸੀਂ ਲੰਡੀ ਪੁੱਛੀ ਦੱਸਾਂਗੇ ਅਗਲੇ ਨੂੰ ਪਰੂਫ ਦਿਖਾਓ ਠੀਕ ਹੈ ਨਾ ਪਰੂਫ ਨਾਲ ਗੱਲ ਕਰਨੀ ਸਿੱਖੋ ਇੱਦਾਂ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਆਹ ਜਿਹੜੇ ਭੌਂਕੀ ਜਾਂਦੇ ਆ ਮੈਂ ਕਹਿ ਦਿੰਦਾ ਤੁਸੀਂ 2 ਕਰੋੜ ਖਾ ਗਏ ਤੁਸੀਂ ਇੰਨੇ ਖਾ ਗਏ ਗੱਲ ਕਰਨੀ ਆ ਅਤੇ ਆਪਦੇ ਹੈਕ ਦੇ ਜ਼ੋਰ 'ਤੇ ਅਗਲੇ ਦੇ ਸਬੂਤ ਨਾਲ ਗੱਲ ਕਰੋ ਠੀਕ ਹੈ ਨਾ ਫਿਰ ਮੇਰੇ ਵਰਗਾ ਮੁੱਕਰੇ ਫਿਰ ਜੋ ਮਰਜ਼ੀ ਕਰਿਓ ਕਿਸੇ ਹੋਰ ਮੇਰਾ ਕਿਸੇ ਨਾਲ ਕੋਈ ਵੀਰੇ ਲੈਣਾ ਦੇਣਾ ਨਹੀਂ ਠੀਕ ਹੈ ਨਾ ਖੁਸ਼ ਕੱਢੋ ਇੱਥੇ ਤਾਂ ਵੀਰੇ ਲੋਕਾਂ ਨੇ ਸਾਡੇ ਬਾਬੇ ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ ਠੀਕ ਹੈ ਨਾ ਅਸੀਂ ਤਾਂ ਵੀਰੇ ਕੋਈ ਚੀਜ਼ ਦੇਣੀ ਅਤੇ ਬਾਕੀ ਜਿਹਨੇ ਵੀਰੇ ਗਾਲਾਂ ਕੱਢਣੀਆਂ ਗਾਲਾਂ ਕੱਢ ਕੇ ਖੁਸ਼ ਆ ਉਹਨੂੰ ਗਾਲਾਂ ਕੱਢ ਕੇ ਰੋਟੀ ਮਿਲਦੀ ਆ ਅਤੇ ਗਾਲਾਂ ਕੱਢੋ ਜਿਹੜੇ ਵੀਰ ਸਪੋਰਟ ਕਰਦੇ ਆ ਅਤੇ ਉਹ ਸਪੋਰਟ ਕਰੋ ਠੀਕ ਹੈ ਨਾ ਨੰਬਰ ਵੀਰੇ ਦੇ ਦਿਓ ਮੇਰਾ 8198 3995 ਮੇਰਾ ਨੰਬਰ ਆ ਠੀਕ ਹੈ ਨਾ ਨਾਲੇ ਭਰਾਵਾ ਅਸੀਂ ਹੱਥ ਹੀ ਜੋੜਦੇ ਹਾਂ ਸਾਨੂੰ ਕਿਸੇ ਕੰਟਰੋਵਰਸੀਆਂ ਦੇ ਵਿੱਚ ਲੋੜ ਨਹੀਂ ਆਉਣ ਦੀ ਠੀਕ ਹੈ ਨਾ ਸਾਨੂੰ ਕਿਸੇ ਨਾਲ ਗੱਲ ਕਰਨ ਦੀ ਲੋੜ ਆ ਨਾ ਸਾਡੇ ਉਹ ਜੁੱਤੀ ਵਰਗੇ ਆ ਵੀ ਅਸੀਂ ਉਹਨਾਂ ਦਾ ਫੋਨ ਚੱਕੀਏ ਠੀਕ ਹੈ ਨਾ ਸਾਡੇ ਤੋਂ ਜੁੱਤੀ ਵਰਗੇ ਵੀ ਨਹੀਂ ਜਿਹਨੇ ਸਾਨੂੰ ਰੁਪਈਏ ਦਿੱਤੇ ਆ ਸਾਡੇ ਨਾਲ ਭਲਾਂ ਦੀ ਲਾਈਵ 'ਤੇ ਆ ਕੇ ਗੱਲ ਕਰ ਲੈਣ ਠੀਕ ਹੈ ਨਾ ਜਿੱਥੇ ਮਰਜ਼ੀ ਆ ਕੇ ਗੱਲ ਕਰ ਲੈਣਾ ਵੀ ਸੰਦੀਪ ਵੀਰੇ ਤੈਨੂੰ ਇੰਨੇ ਮੈਂ ਪੈਸੇ ਭੇਜੇ ਸੀ ਤੂੰ ਅਗਲੇ ਦੇ ਨਹੀਂ ਪਹੁੰਚਦੇ ਕੀਤੇ ਆ ਮੇਰੇ ਕੋਲ ਸਬੂਤ ਆ ਠੀਕ ਹੈ ਨਾ ਅਤੇ ਜੋ ਵੀਰੇ ਤੁਸੀਂ ਸਜ਼ਾ ਦੇਵੋਂਗੇ ਉਸ ਉਹੀ ਮਨਜ਼ੂਰ ਆ ਸਾਨੂੰ ਆਖੇ ਨੂਰ ਕਰਕੇ ਤੂੰ ਐਡ ਹੋਇਆ ਤੈਨੂੰ ਕੌਣ ਪੁੱਛਦਾ ਜੀ ਪਹਿਲਾਂ ਜਾ ਕੇ ਚੈੱਕ ਕਰਿਓ ਆਈਡੀ ਇਹ ਟਿਕਟੋਕ ਵਾਲੀ ਆ ਬਾਹਰਲੇ ਮੁਲਕਾਂ 'ਚ ਜਿਹੜੀ ਆ ਬੈਠੇ ਨਾ ਇਹ ਮੇਰੀ ਆਈਡੀ ਪਹਿਲਾਂ ਚੈੱਕ ਕਰਿਓ ਜਾ ਕੇ 100-150 ਵੀਡੀਓ ਨੂਰ ਦੀ ਉੱਪਰ ਹੋਊਗੀ ਥੱਲੇ ਮੇਰੀਆਂ ਹੀ ਪਈਆਂ ਉੱਥੇ ਜਾ ਕੇ ਚੈੱਕ ਕਰ ਲਿਓ ਤੁਹਾਡਾ ਵਹਿਮ ਦੂਰ ਹੋ ਜੂਗਾ ਇੱਦਾਂ ਮੈਂ ਕਿਸੇ ਦਾ ਹਰ ਇੱਕ ਦਾ ਜਵਾਬ ਨਹੀਂ ਵੀਰੇ ਦੇ ਸਕਦਾ ਹਰੇਕ ਤੋਂ ਆਪਾਂ ਹਰੇਕ ਦਾ ਮੇਰੇ ਹੋ ਸਕਦਾ ਮੇਰੇ ਹਰੇਕ ਨਾਲ ਵਿਚਾਰ ਨਾ ਮਿਲਦੇ ਹੋਣ ਪਰ ਜਿੱਥੋਂ ਤੱਕ ਵੀਰੇ ਮੈਨੂੰ ਪਤਾ ਵਾ ਵੀ ਤੂੰ ਕਈ ਕਹੇ ਭੌਂਕੀ ਜਾਂਦੇ ਵੀ ਆਖੇ ਨੂਰ ਕਰਕੇ ਤੂੰ ਐਟ ਤੈਨੂੰ ਕੌਣ ਪੁੱਛਦਾ ਜੀ ਚੈੱਕ ਕਰ ਲਿਓ ਆਈਡੀ ਜਾ ਕੇ ਠੀਕ ਹੈ ਨਾ ਆਈਡੀ ਚੈੱਕ ਕਰਿਓ ਮੇਰੀ ਪਹਿਲਾਂ ਜਾ ਕੇ ਥੱਲੇ ਫਿਰ ਬੋਲਿਓ ਜੋ ਮਰਜ਼ੀ ਜੋ ਤੁਹਾਡੇ ਦਿਲ ਦੇ ਵਿੱਚ ਆਉਂਦਾ ਫਿਰ ਮੇਰੇ ਨਾਲ ਗੱਲ ਕਰਿਓ ਬਾਕੀ ਜਿਹੜੇ ਭਰਾ ਵੀਡੀਓ ਪਹਿਲਾਂ ਵੇਖਦੇ ਵੀ ਸੀ ਠੀਕ ਹੈ ਨਾ ਉਹਨਾਂ ਨੂੰ ਪਤਾ ਹੀ ਆ ਵੀ ਕੌਣ ਕਿਹਦੇ 'ਚ ਕਿੰਨਾ ਕੌਣ ਕਿੱਥੇ ਲੈ ਕੇ ਆਇਆ ਠੀਕ ਹੈ ਨਾ ਹੋਰ ਵੀਰੇ ਦੱਸੋ ਸਾਰੇ ਠੀਕ ਠਾਕ ਹੋ
ਟੈਨਸ਼ਨ ਹੈ ਮੇਰੇ, ਅਸੀਂ ਸ਼ੇਰਾਂ ਦੀ ਲੈਂਦੇ ਹਾਂ। ਸ਼ੇਰ ਜਿਹੜਾ ਮੂਹਰੇ ਆ ਕੇ ਬੋਲਦਾ ਨਾ ਵੀ ਆ ਬਾਈ ਮੇਰੇ ਕੋਲ ਸਬੂਤ ਆ, ਠੀਕ ਹੈ ਨਾ, ਇਹ ਬੰਦੇ ਦੇ ਇੰਨੇ ਪੈਸੇ ਆਏ ਸੀ ਤੂੰ ਖਾਧੇ ਆ, ਅਸੀਂ ਉਹਨਾਂ ਸ਼ੇਰਾਂ ਦੀ ਟੈਨਸ਼ਨ ਲਵਾਂਗੇ, ਕਤੀੜਾਂ ਦੀ ਅਸੀਂ ਟੈਨਸ਼ਨ ਨਹੀਂ ਲੈਂਦੇ। ਸ਼ੇਰ ਉਹ ਹੁੰਦੇ ਆ ਜਿਹੜੇ ਆ ਕੇ ਮੂਹਰੇ ਦੱਸਦੇ ਆ ਵੀ ਵੀਰੇ ਆਹ ਸੰਦੀਪ ਤੇਰੇ ਨਾਂ 'ਤੇ ਵੀਰੇ ਪੈਸੇ ਆਏ ਸੀ, ਠੀਕ ਹੈ ਨਾ, ਕੋਈ ਬਲਾ ਨਹੀਂ, ਜਿਹੜਾ ਕੋਈ NRI ਆ ਕੋਈ ਵੀ ਆ ਉਹ ਉੱਥੇ ਮੇਰੇ ਸਾਹਮਣੇ ਰੱਖ ਦੇਵੇ, ਮੈਂ ਅਗਲੇ ਦੇ ਜਿੱਥੋਂ ਮਰਜ਼ੀ ਦੇਵਾਂ, ਅਗਲੇ ਦੇ ਦਿੱਤੇ ਵੀ ਆ, ਠੀਕ ਹੈ ਨਾ, ਪਹੁੰਚਦੇ ਕੀਤੇ, ਜੇ ਕਿਸੇ NRI ਭਰਾ ਨੇ ਮੈਨੂੰ ਪੈਸੇ ਦਿੱਤੇ ਆ ਕਿਸੇ ਗਰੀਬ ਦੇ ਲੋੜਵੰਦ ਦੇ ਲਈ, ਤਾਂ ਅਗਲੇ ਦੇ ਪਹੁੰਚਦੇ ਕੀਤੇ ਆ, ਠੀਕ ਹੈ ਨਾ, ਬਿਨਾਂ ਗੱਲੋਂ ਜੋ ਮਰਜ਼ੀ ਭੌਂਕੋ, ਕਿਸੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਨਾ ਕੋਈ ਭਰਾਵਾ, ਸਾਡੀ NGO ਆ, ਅਸੀਂ ਆਪਦੇ ਪਿੰਡ ਲੈਵਲ 'ਤੇ ਕੰਮ ਕਰਾਂਗੇ, ਅਤੇ ਅਸੀਂ ਨਾ ਤਾਂ ਹੀ ਕਦੇ ਸਿਰਫ ਇੱਕ ਮਾਤਾ ਦੀ ਵੀਡੀਓ ਪਾ ਕੇ ਆਇਆ ਸੀ ਮੈਂ, ਉਸ ਤੋਂ ਬਾਅਦ ਮੈਂ ਨਾ ਕੋਈ ਪਹਿਲਾਂ ਕੋਈ ਵੀਡੀਓ ਪਾਈ ਆ, ਨਾ ਮੈਨੂੰ ਲੋੜ ਆ। ਅਤੇ ਬਾਕੀ ਵੀਰੇ ਹੈ ਨਾ, ਜੇ ਕਿਸੇ ਨੂੰ ਡਾਊਟ ਆ ਤਾਂ ਉਹ ਸਾਡੇ ਨਾਲ ਤੁਹਾਨੂੰ ਦੱਸ ਸਕਦਾ ਵੀ ਵੀਰੇ ਅਸੀਂ ਤੈਨੂੰ ਇੰਨੇ ਪੈਸੇ ਭੇਜੇ ਸੀ, ਤੂੰ ਨਹੀਂ ਪਹੁੰਚਦੇ ਕਿਤੇ, ਅਤੇ ਆਹ ਸਾਡੇ ਕੋਲ ਸਬੂਤ ਆ। ਦੋਸਤੋ, NGO ਵਾਲਾ ਮੁੱਦਾ ਕਿਤੇ ਨਾ ਕਿਤੇ ਹੁਣ ਪੰਜਾਬ ਦੇ ਵਿੱਚ ਆਪਾਂ ਦੇਖੀਏ ਤਾਂ ਗਰਮੀ ਫੜਦਾ ਹੀ ਜਾ ਰਿਹਾ ਹੈ, ਪਰ ਦਿਨੋ ਦਿਨ ਇਸ ਨੂੰ ਲੈ ਕੇ ਨਿੱਤ ਨਵੀਂ ਵੀਡੀਓਜ਼ ਇੱਦਾਂ ਦੀਆਂ ਆਉਂਦੀਆਂ ਨੇ ਜੋ ਇਹਨਾਂ ਦੇ NGO ਵਾਲਿਆਂ ਦੇ ਹੱਕ ਦੇ ਵਿੱਚ ਵੀ ਨੇ, ਅਤੇ ਕਈ ਐਸੀ ਵੀਡੀਓਜ਼ ਵੀ ਆਉਂਦੀਆਂ ਨੇ ਜੋ NGO ਵਾਲਿਆਂ ਦੇ ਨਾ ਹੱਕ ਦੇ ਵਿੱਚ, ਯਾਨੀ ਕਿ ਉਹਨਾਂ ਦੇ ਅਗੇਂਸਟ ਖੜੀਆਂ ਹੋਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਦੋਸਤੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ NGO ਨੂੰ ਲੈ ਕੇ ਪੰਜਾਬ ਸਰਕਾਰ ਕੀ ਫੈਸਲਾ ਲੈਂਦੀ ਹੈ।